जी एंड वेलकम टू द शो। अज असीं इमीग्रेशन के सवाल जवाब नहीं करीदे। अज असीं तुहानूं कोई नॉलेज दे दी इनफॉर्मेशन दे दी कोई कम्यूनिटी का इशू डिस्कस करीदा ताकि तुहाडी नॉलेज भी वधे साडी भी वध सके ताकि तुहानूं कुछ इनफॉर्मेशन मिले तो तुहानूं तुहाडे ज्ञान तुहाडा जनरल नॉलेज तुहाडे फायदे की गल तुहानूं होवे। वैसे तो फायदे की गल तो हर वीक ही करते हैं बट मंडे का प्रोग्राम असीं स्पैशली तां ही रखिया है। अज गल साडी होगी प्रॉपर्टी बारे एंड मोर्गेजेस एंड लोन्स एंड रेंट ते घर चढ़ाने एंड इंडिया प्रॉपर्टी जे लैनी इत्थे लैनी आ तो वो साडे रेजिडेंट एक्सपर्ट जैग चीमा जी आया वा तो उन्होंने नाल असीं गल करांगे। पहला चीमा जी तुहाडा बहुत बहुत स्वागत है जी सारिਆਂ ਦਾ बहुत बहुत धन्यवाद। चीमा साहब पहला मैनूं ये दसो तुसीं दो तीन वारी गल कीती है इस चीज़ बारे इस चीज़ का काफ़ी रौला पै रहा कि जी ਜਿਹੜੇ ਲਾਇਸੈਂਸਿੰਗ इंट्रोड्यूस किया है कि जी जे तुसीं टैनेंट पाने अपने घर से तुहानूं लाइसेंस लैना पैंदा ਉਹਦੇ ਬਾਰੇ ਥੋੜੇ ਤਬਦੀਲੀ ਚ ਦੱਸੋ ਕਿ ਇਹਦੇ ਨਾਲ ਕਾਫੀ ਲੋਕ ਡਰੇ ਹੋ ਪਏ ਆ। ਇੱਕ ਤਾਂ ਲਾਇਸੈਂਸਿੰਗ ਸਕੀਮ ਤੁਸੀਂ ਦੱਸੀ ਸੀ ਜਿਹੜੀ ਚੱਲੀ ਹੋਆ ਇੱਕ ਜੋ ਪਾਰਲੀਮੈਂਟ ਵਿੱਚੋਂ ਚੱਲ ਰਿਹਾ ਕਿ ਜੇ ਤੁਸੀਂ ਇਲੀਗਲ ਬੰਦਾ ਘਰ 'ਚ ਰੱਖਣਾ ਤਾਂ ਫਿਰ ਤੁਹਾਨੂੰ ਫਾਈਨ ਪਊਗਾ। ਚਲੋ ਉਹ ਤਾਂ ਚੱਲ ਰਿਹਾ ਬਟ ਇਹ ਲਾਇਸੈਂਸਿੰਗ ਸਕੀਮ ਕੀ ਹੈ? ਇਹਦੇ ਬਾਰੇ ਅਸੀਂ ਕਈ ਵਾਰੀ ਜ਼ਿਕਰ ਕੀਤਾ ਵੈਸੇ ਉਹਦਾ ਸ਼ੋਅ ਦੇ ਉੱਤੇ ਤੇ ਜਦੋਂ ਵੀ ਅਸੀਂ ਇਹਦੇ ਬਾਰੇ ਗੱਲ ਕਰਦੇ ਹੁੰਦੇ ਆ ਉਸ ਤੋਂ ਬਾਅਦ ਸਾਨੂੰ ਕਈ ਸਵਾਲ ਉਦੋਂ ਬਾਅਦ ਆਉਂਦੇ ਹੁੰਦੇ ਕਿ ਸਾਨੂੰ ਇਹ ਹੁਣ ਸੱਚੀ ਇਹ ਹੁਣ ਕਰਨ ਲੱਗੇ ਆ ਵੀ ਜਾਨੀ ਕਿ ਤਿੰਨ ਚਾਰ ਅਸੀਂ ਪਹਿਲਾਂ ਦੱਸਿਆ ਵੀ ਕਿ ਕਰਨ ਲੱਗਿਆ ਨਹੀਂ ਅਸੀਂ ਤਾਂ ਸੋਚਿਆ ਸੀ ਸ਼ਾਇਦ ਫਿਰ ਸਾਡੇ ਲਈ ਲਾਗੂ ਨਹੀਂ ਨਹੀਂ ਇਹ ਸਾਰਿਆਂ ਲਈ ਲਾਗੂ ਹੈ। ਵੈਸੇ ਗੱਲ ਸੀ ਕਿ ਮਿਲਟਨ ਕੀਨਸ ਵਾਲੇ ਜਿਹੜਾ ਕਾਉਂਸਲ ਆ ਉਹਨਾਂ ਨੇ ਅਨਾਉਂਸ ਤਾਂ ਕੀਤਾ ਕਿ ਉਹਨਾਂ ਨੇ ਨਹੀਂ ਇਹ ਲਾਗੂ ਕਰਨਾ ਵਿਡਰੋ ਕਰ ਲੈਣਾ ਬਟ ਉਹ ਕਈ ਰੂਲਸ ਉਹਨਾਂ ਨੇ ਹਾਲੇ ਇੰਪਲਾਈ ਕਰਨੇ ਆ। ਸੋ ਇਹ ਚਾਲੂ ਆ ਹੁਣ ਕਈ ਕਾਉਂਸਲ ਹੁਣ ਇਹਨੂੰ ਸ਼ੁਰੂ ਕਰਨ ਦੀ ਤਿਆਰੀ ਸ਼ੁਰੂ ਹੋ ਗਿਆ ਕੰਮ ਇਹ? ਹਾਂ ਬਿਲਕੁਲ ਹੋ ਗਿਆ ਤੇ ਇੱਥੇ ਹੁਣ ਜਿੱਦਾਂ ਕਿ ਆਈਜ਼ਲਵਰਥ ਜਿਹੜਾ ਕਾਉਂਸਲ ਹੈ ਤੁਹਾਡੇ ਲਾਗੇ ਜਿਹੜਾ ਆਈਜ਼ਲਵਰਥ ਸਾਡੇ ਲਾਗੇ ਹੀ ਆ ਹਾਂਸਲ ਉਹਦੇ ਉੱਥੇ ਇੱਕ ਐਗਜ਼ਾਮਪਲ ਆ ਕਿ ਜਿਹੜੇ ਇਹ ਰੂਲਸ ਆ ਉਹਦੇ ਤੇ ਇਹ ਇੰਪਲੀਮੈਂਟ ਕਰ ਰਹੇ ਆ ਜਿਹੜੇ ਹੈਗੇ ਆ ਲੋਕਲ ਅਥਾਰਟੀਜ਼। ਕੀ ਹੋਇਆ ਆਈਜ਼ਲਵਰਥ ਉੱਥੇ? ਆਈਜ਼ਲਵਰਥ ਦੇ ਵਿੱਚ ਇੱਕ ਬੰਦਾ ਸੀ ਉਹਦੇ ਕੋਲ ਦੋ ਘਰ ਸੀਗੇ ਹਾਂ ਤੇ ਛੋਟੇ ਛੋਟੇ ਦੋ ਘਰ ਕਿੰਨੇ ਛੋਟੇ ਦੋ ਬੈਡਰੂਮ ਦੇ ਘਰ ਸੀ ਤੇ ਉਹਨੂੰ 50,000 ਪਾਉਂਡ ਦਾ ਜੁਰਮਾਨਾ ਹੋਇਆ ਪਲੱਸ 3,000 ਪਾਉਂਡ ਦੇ ਕੋਰਟ ਦੇ ਫੀਸ। ਉਹਨੇ 11 ਬੰਦੇ ਪਾਏ ਸੀਗੇ ਦੋ ਘਰਾਂ 'ਚ। ਦੋ ਘਰਾਂ 'ਚ 11 ਬੰਦੇ ਤਾਂ ਨਹੀਂ ਪੜੇ ਸਾਊਥ ਹਾਲ ਤਾਂ ਇੱਕ ਇੱਕ ਘਰ 'ਚ 13-14 ਹੈਗੇ ਆ। That's not bad 11 and 2 come on mate got some slack. That's what I thought initially but 20-30 ਹੋਣ ਤਾਂ ਬੰਦਾ ਤਾਂ ਕਹਿੰਦਾ ਥੋੜੇ ਮੰਨ ਦਿੰਦਾ ਥੋੜੇ ਟਾਈਟ ਹੋ ਜਾਂਦਾ ਕੰਮ but that's an example ਇਹ example ਅਸੀਂ that's quite harsh isn't it? well ਗੱਲ ਬਲਾ ਸੁਣ ਲਓ ਪੂਰੀ ਹੈਪੀ ਅਬਾਊਟ ਇਟ ਠੀਕ ਹੈ ਹੈਪੀ ਨਹੀਂ ਬੜਾ ਤੇ ਇਹਦੇ ਵਿੱਚ ਇਦਾਂ ਹੈ ਕਿ ਜਦੋਂ ਤੁਸੀਂ ਸੁਣਦੇ ਕਿ ਹਾਂ ਵੀ ਦੋ ਘਰਾਂ 'ਚ 11 ਬੰਦੇ ਇਟਸ ਨਾਟ ਅ ਲੋਟ 5.5 ਬੰਦਾ ਪਰ ਹੈ ਯਾ ਬਟ ਹਨਾ ਇਹਨਾਂ ਦਾ ਰੂਲ ਬਣਿਆ ਹੁੰਦਾ ਹੈ ਕਿ ਪਰ ਸਕੁਆਇਰ ਫੁੱਟ ਕਿੰਨੇ ਯੂਨਿਟ ਬਣਦੇ ਆ ਉਹ ਯੂਨਿਟਾਂ ਦੇ ਹਿਸਾਬ ਨਾਲ ਜਿੱਦਾਂ ਤੁਸੀਂ ਵੀਜ਼ੇ ਜਦੋਂ ਅਪਲਾਈ ਕਰਦੇ ਆ ਦੈਟਸ ਵਾਟ ਮੈਨੂੰ ਉਹੀ ਗੱਲ ਅਸੀਂ ਤੁਹਾਡੇ ਲਈ ਰਿਪੋਰਟਾਂ ਬਣਾਈ ਦੀਆਂ ਸਰਵੇ ਕਰੀਦੇ ਘਰਾਂ ਦੇ ਫਿਰ ਰਿਪੋਰਟ ਐਮਬੈਸੀ ਜਾਂਦੀ ਕਿ ਐਸ ਹਾਊਸਿੰਗ ਐਕਟ ਦੇ ਥੱਲੇ ਪਾਰਟ 10 ਆਈ ਥਿੰਕ ਐਗਜ਼ੈਕਟਲੀ ਹਾਂ ਕਿ ਕਿੰਨੇ ਤੁਸੀਂ ਘਰ 'ਚ ਕਿੰਨੇ ਬੰਦੇ ਰਹਿ ਸਕਦੇ ਕਿੰਨੇ ਨਹੀਂ ਬਿਲਕੁਲ so that actually that's just not for visas that applies in real life that is how it works so ਜੇ overcrowded ਹੈ plus ਜੇ ਉਹ ਇੱਕ ਦੂਜੇ ਦੇ ਨਾਲ ਰਿਲੇਟਡ ਨਹੀਂ ਹੈਗੇ ਬੰਦੇ so that's like classed as a house in multiple occupancy right okay right so ਇਸ HMO ਜਿਹਨੂੰ ਕਹਿੰਦੇ ਇਹ ਦੋ ਘਰਾਂ ਦੇ ਵਿੱਚ ਸ਼ੈਡਾਂ ਦੇ ਵਿੱਚ ਵੀ ਉਹਨਾਂ ਬੈੱਡਾਂ ਟਾਈਆਂ ਸੀਗੀਆਂ so it was totally illegal and it was unsafe ਇੱਥੇ ਦੇ ਸ਼ਿੱਦਾਂ ਚਾਰ ਨਿਆਣੇ ਪਲ ਰਹੇ ਆ ਫਿਰ ਅਸੀਂ ਤੈਨੂੰ ਬੈੱਡਾਂ ਦੀ ਪਈ ਹੋਰ ਉੱਥੇ ਕੀ ਕਰਨ but they must they're gonna love coming to Southall bro this is an example love it ਜੇ ਹੁਣ 50,000 ਪਾਉਂਡ ਦਾ ਫਾਈਨ 50,000 ਪਾਉਂਡ ਦਾ ਫਾਈਨ ਹੈ ਨਾਲੇ ਇਦਾਂ ਵੀ ਨਹੀਂ ਹੈਗਾ ਕਿ ਉਹ ਬੰਦਾ ਕਹਿ ਸਕਦਾ ਕਿ ਮੇਰੇ ਕੋਲ ਹੈ ਨਹੀਂ ਜੇ ਉਹ ਕੋਈ ਹੈ ਨਹੀਂ ਉਹਦੇ ਘਰਾਂ ਦੇ ਉੱਤੇ ਚਾਰਜ ਲਾ ਦੇਣੇ ਉਹਨਾਂ ਨੇ ਫਿਰ ਜ਼ਬਰਦਸਤੀ well they can enforce him to sell the houses and actually repay the money yeah exactly see main ਸਿੱਖਿਆ ਦੇ ਵਿੱਚ ਇਹ ਆ ਕਿ it's unsafe ਇਹ ਐਵੇਂ ਨਹੀਂ ਰੌਲਾ ਪਾ ਰਹੇ ਜੇ ਹੁਣ ਕਈ ਇੰਸਟੈਂਸ ਇਦਾਂ ਦੇ ਵੀ ਹੋਏ ਜਿੱਥੇ ਅੱਗਾਂ ਲੱਗ ਚੁੱਕੀਆਂ ਘਰਾਂ ਦੇ ਵਿੱਚ ਜਾਂ ਬਿਜਲੀ ਨਹੀਂ ਸੇਫ ਹੈਗੀ ਕੋਈ ਮਰ ਮੁਰ ਜਾਂਦਾ ਉਹਦੇ ਵਿੱਚ so ultimately you get a criminal sentence for that so it's as a landlord and ਲੋਕੀ ਕਹਿੰਦੇ ਕੋਈ ਨਹੀਂ ਅਸੀਂ ਲੈਟਿੰਗ ਏਜੰਟ ਨੂੰ ਦਿੱਤਾ ਉਹਨਾਂ ਦੇ ਸਿਰ ਲਾ ਦਿਆਂਗੇ ਇਟਸ ਨਾਟ ਲਾਈਕ ਦੈਟ ਜੇ ਤੁਹਾਡੀ ਪ੍ਰਾਪਰਟੀ ਆ ਤੁਸੀਂ ਕਿਰਾਏ ਤੇ ਚਾੜੀ ਆ ਚਾਹੇ ਤੁਸੀਂ ਲੈਟਿੰਗ ਏਜੰਟ ਵਿੱਚ ਇਨਵੋਲਵ ਕੀਤਾ ਚਾਹੇ ਨਹੀਂ ਜ਼ਿੰਮੇਵਾਰੀ ਸਾਰੀ ਤੁਹਾਡੀ ਹੁੰਦੀ ਆ ਅਲਟੀਮੇਟ ਰਿਸਪੌਂਸਿਬਿਲਿਟੀ ਲੈਂਡਲੋਰਡ ਦੀ ਹੁੰਦੀ ਰਾਈਟ ਐਗਜ਼ੈਕਟਲੀ ਸੋ ਤੁਸੀਂ ਕਹਿ ਨਹੀਂ ਸਕਦੇ ਸਾਨੂੰ ਪਤਾ ਨਹੀਂ ਸੀ ਕਿ ਉੱਥੇ ਫੌਜੀ ਰਹਿ ਰਹੇ ਆ ਜਾਂ ਸਾਨੂੰ ਪਤਾ ਨਹੀਂ ਸੀ ਕਿ 25 ਬੰਦੇ ਰਹਿ ਰਹੇ ਉੱਥੇ ਰੈਂਟ ਲੈਣ ਦਾ ਸਾਨੂੰ ਚੇਤਾ ਸੀਗਾ ਉਹ ਚੇਤਾ ਉਹ ਨਹੀਂ ਭੁੱਲਦਾ ਉਹ 2 ਦਿਨ ਪਹਿਲੇ ਪਹੁੰਚ ਜਾਂਦਾ ਐਗਜ਼ੈਕਟਲੀ ਸੋ ਇਹ ਇਨਵੈਸਟੀਗੇਸ਼ਨ ਇਸ ਹੱਦ ਤੱਕ ਕਰਨ ਲੱਗ ਪਿਆ ਕਿ ਜਿਹੜੇ ਬੰਦੇ ਰਹਿ ਰਹੇ ਆ ਉਹਨਾਂ ਨੂੰ ਪੁੱਛ ਰਿਹਾ ਕਿ ਲੈਂਡਲੋਰਡ ਆਉਂਦਾ ਹੁੰਦਾ ਸੀ ਇੱਥੇ ਕਿ ਜੇ ਤੁਸੀਂ ਝੂਠ ਹੀ ਕਹਿਤਾ ਕਿ ਸਾਨੂੰ ਪਤਾ ਨਹੀਂ ਸੀਗਾ they'll catch you out
So that's a really big thing at the moment, and you know, example. I didn't know that was in Isleworth. So I thought it was just down your end, like in East London. Pella East London with ਚੱਲਿਆ ਸੀ pilot ਮੇਰੇ ਖਿਆਲ. Well, that scheme's very successful, but what they're doing is the scheme doesn't have to start. ਇੱਦਾਂ ਨਹੀਂ ਕਿ ਉਹਨਾਂ ਨੂੰ licensing ਸ਼ੁਰੂ ਕਰਨੀ ਪੈਣੀ ਹੈ. ਜਿਹਦੇ ਉਹਦੇ rules ਆ, ਉਹ ਤਾਂ ਹਾਲੇ ਵੀ ਲਾਗੂ ਆ. Right. So if you are overcrowding, you're renting a house. That's just illegal anyway. That's illegal anyway. Yeah. So what they're doing is they're clamping down everywhere now. So the chances is it a way for them to make money? Do you think that's what it is? They're trying to raise funds for the government, or do you think there's a genuine concern there? There's a genuine concern for a number of reasons. Number one is immigration, your field. Yeah. ਉਹ ਕਹਿੰਦੇ ਬੇੜਾ ਜੜ ਮਕਾਓ ਜਿਹੜੇ ਲੋਕੀ ਇੱਥੇ illegal ਹੁੰਦੇ ਆ ਜਿਨ੍ਹਾਂ ਨੂੰ ਕਿਤੇ ਰਹਿਣ ਨੂੰ ਜਗ੍ਹਾ ਮਿਲਦੀ ਹੈ ਤਦੇ ਹੀ ਹੁੰਦੇ ਆ ਪਹਿਲਾਂ ਇਹਨਾਂ ਦਾ ਕੰਮ ਉਠਾਓ right but finding the employers ਕੋਈ ਕੰਮ ਤੇ ਨਹੀਂ That's right. Now go after the housing. Exactly. Right, so they've got no food, right, they've got no income, they've got nowhere to live, right, and then they're going for the banks as well. On our ਸਾਲ ਇਹਨਾਂ ਨੇ ਵੀ ਬੈਂਕਾਂ ਤੇ ਵੀ ਲਾਗੂ ਲਾਣਾ ਕਿ ਤੁਸੀਂ ਕੱਚੇ ਬੰਦੇ ਦਾ ਅਕਾਊਂਟ ਨਹੀਂ ਖੋਲ ਸਕਦੇ. Well, they've already started. So if you go to a bank, they'll look at your visa and they'll verify if it's right or not. So coming back to your point, okay, why they're doing it, the other thing is the housing market is going out of control. Right. The house prices are shooting up again. Are they up again? Yeah, they are up again at the moment. And is it a good time to sell? Well, it is a good time to sell, definitely. If you've bought at the right time, definitely is a good time to sell. But people are buying more and more property to rent out. And the reason why they're doing it is because the rents are increasing daily. Right. You know, one-bedroom flats, you know, I remember when we used to rent them out for like £500 a month in East London. Today, you can achieve between £850 and £900 for a one-bedroom flat. ਇੱਕ ਬੈਡਰੂਮ ਫਲੈਟ ਦਾ ਕਿੱਥੇ ਈਸਟ ਲੰਡਨ ਵਿੱਚ? East London ਦੇ ਵਿੱਚ 850 ਕਿਰਾਇਆ ਆ ਜਾਂਦਾ 850 900 ਤੱਕ ਵੀ ਲੋਕੀ ਦੇਣ ਨੂੰ ਤਿਆਰ ਆ because they can't get the property ਮਿਲਦੀ ਨਹੀਂ property ਸ਼ੋਰਟੇਜ ਆ property yeah so ਇਦਾਂ ਬੰਦੇ ਜਿਹੜੇ illegal ਆ ਉਹ ਵੀ ਤਿਆਰ ਕਹਿੰਦੇ ਚਲੋ ਅਸੀਂ 4 ਜਣੇ ਰਹਿ ਲਵਾਂਗੇ ਇੱਕ ਬੈਡਰੂਮ ਫਲੈਟ ਅਸੀਂ 1000 ਦੇਣ ਨੂੰ ਤਿਆਰ ਹਾਂ okay so they have to control this you know and another thing is obviously it's a way of finding out where illegal people live. That's right. ਪਤਾ ਲੱਗੇ ਜਿਹੜੇ ਬੰਦੇ ਕਿੱਦਾਂ ਦੇ ਬੰਦੇ ਜਿਹੜਾ 1000 ਪਾਉਂਡ ਅਫੋਰਡ ਕਰ ਸਕਦੇ ਆ I know for a fact ਕਿ ਆਮ ਬੰਦਾ ਜਿਹੜਾ ਨੋਰਮਲ ਜੌਬ ਤੇ ਲੱਗਾ ਆ ਉਹ 1000 ਪਾਉਂਡ ਨਹੀਂ 1000 ਪਾਉਂਡ ਵਨ ਬੈਡਰੂਮ ਫਲੈਟ ਦਾ ਅਫੋਰਡ ਨਹੀਂ ਕਰ ਸਕਦਾ. I can't afford it, I'll be honest with you. It's tough and you got council tax bills and you got to live so it's not affordable so it's a way of controlling what's going on in the housing market so it's a real serious thing and I recommend ਕਿ ਜਿਨ੍ਹਾਂ ਨੇ ਵੀ ਪ੍ਰਾਪਰਟੀਆਂ ਕਿਰਾਏ ਤੇ ਚਾੜੀਆਂ ਉਹ ਇਸ ਚੀਜ਼ ਨੂੰ ਸੋਚਣ ਕਿ ਪਹਿਲਾਂ ਤਾਂ ਆਪਣੇ ਟੈਨੈਂਟ ਚੈੱਕ ਕਰਨ ਕਿ ਸਹੀ ਆ visa check ਕਰਨ if they don't know what their passport situation is if they're illegal or not they need to check that because ultimately you'll be responsible and I have to tell you that there's people that are in prison right now who have failed to abide by these rules. That is quite serious. It's very serious. It's not a case of fine koi nahi de denge. You get a criminal conviction for it. If somebody died in your property, you'll go to prison. You know, there's a good chance you'll go to prison if you're the landlord and you're responsible. And it's because of your defects. Yeah, absolutely. Because you're ਲਾਪਰਵਾਹੀ. So main ਚੀਜ਼ ਹੈ ਜੇ ਤੁਸੀਂ ਘਰ ਕਿਰਾਏ ਤੇ ਕਰਨਾ ਪਹਿਲਾਂ ਉਹਦੀ ਸਭ ਕੁਝ make sure all your certificates are in place, right? Your health and safety is in place. Yeah. To make sure ਇਹ ਕਰੋ ਕਿ ਉਹਦੇ ਚ ਕੋਈ ਖਰਾਬ ਨਹੀਂ and make sure ਕਿ overcrowded ਨਹੀਂ. Exactly. ਤੁਹਾਨੂੰ ਪਤਾ ਹੈ ਕਿ ਕੌਣ ਰਹਿ ਰਿਹਾ ਉਹਦੇ ਵਿੱਚ. ਦੇਖੋ ਜੇ ਤੁਸੀਂ ਸਹੀ ਤਰੀਕੇ ਨਾਲ ਚਾੜੋਗੇ ਤੁਹਾਨੂੰ ਟੈਨੈਂਟ ਵੀ ਲੌਂਗ ਟਰਮ ਮਿਲਣਾ and ultimately you've got no headaches you've got peace of mind property ਵੀ ਤੁਹਾਡੀ ਸਾਫ ਸੁਥਰੀ ਰਹੂਗੀ these properties are designed for those number of people that they say so if it's designed for 4 people to live if 8 people use it it's not designed for 40 people it's not designed for that it's going to have wear and tear which brings me on to the next thing ਜਿਹੜੇ ਹੁਣ tenant ਆ ਸਾਨੂੰ ਕਈ ਲੋਕੀ ਸਾਡਾ ਸ਼ੋਅ ਦੇਖ ਕੇ which I'm really pleased that people do take on board some of the comments that we have ਕਿ ਲੋਕਾਂ ਨੂੰ ਫਾਇਦਾ ਹੁੰਦਾ ਸਾਡੀ ਗੱਲ ਫਾਇਦਾ ਹੁੰਦਾ ਕਈ ਲੋਕੀ ਕਹਿੰਦੇ ਕਿ ਸਾਡਾ ਜਿਹੜਾ ਲੈਂਡਲੋਰਡ ਹੈ ਸਾਡੇ ਪੈਸੇ ਨਹੀਂ ਮੋੜਦਾ ਸਾਡਾ ਡਿਪੋਜ਼ਿਟ ਨਹੀਂ ਮੋੜਦਾ ਜਿਨ੍ਹਾਂ ਨੇ ਜਿਹੜੇ ਲੈਂਡਲੋਰਡ ਹੈ ਉਹਨਾਂ ਲਈ ਵੀ ਸੁਣਨ ਵਾਲੀ ਗੱਲ ਹੈ ਇਹ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਡਿਪੋਜ਼ਿਟ ਜਿਹੜੇ ਹੁੰਦੇ ਆ ਇਹਨੂੰ ਗਵਰਨਮੈਂਟ ਸਕੀਮ ਦੇ ਵਿੱਚ ਤੁਹਾਨੂੰ ਰੱਖਣਾ ਪੈਂਦਾ ਜੇ ਨਹੀਂ ਰੱਖਦੇ ਗਵਰਨਮੈਂਟ ਸਕੀਮ ਦੇ ਵਿੱਚ ਤੁਹਾਨੂੰ 4 ਗੁਣਾ ਵਾਪਸ ਦੇਣਾ ਪੈਣਾ ਟੈਨੈਂਟ ਨੂੰ ਜੇ ਉਹਨੂੰ ਪਤਾ ਲੱਗ ਗਿਆ ਤਾਂ No way. Yeah, so you know ਤੁਸੀਂ ਡਿਪੋਜ਼ਿਟ ਲੈ ਕੇ ਗਏ ਚਲੋ ਖਰਚ ਲਓ ਕੋਈ ਗੱਲ ਨਹੀਂ ਜਦੋਂ ਮੂਵ ਹੋਣਾ ਤਾਂ ਦੇ ਦੇਾਂਗੇ ਵਾਪਸ doesn't work like that you have to put it in a government not anymore doesn't it used to it hasn't been for a long time and a lot of people don't know that but ਦੂਜੀ ਗੱਲ ਇਹ ਆ ਕਿ ਜਦੋਂ ਪੈਸੇ ਮੋੜਨ ਲੱਗਦੇ ਆ even the ones that are in the tenancy deposit scheme landlord ਕਹਿੰਦੇ ਕਿ ਨਹੀਂ ਕਾਰਪੇਟ ਘਸ ਗਿਆ ਜਾਂ ਪੇਂਟ ਥੋੜਾ ਜਿਹਾ ਘਸ ਗਿਆ or whatever ਕਿ ਇਹ ਅਸੀਂ ਡਿਪੋਜ਼ਿਟ ਚੋਂ ਕੱਟਣਾ ਆ ਡਿਪੋਜ਼ਿਟ ਤੋਂ ਕਿਹੜੀ ਚੀਜ਼ ਲੈਂਡਲੋਰਡ ਕੱਟ ਸਕਦੇ ਆ ਪੈਸੇ ਜੇ ਤੁਸੀਂ ਕੋਈ ਚੀਜ਼ ਤੋੜੀ ਹੈ ਗਲਾਸ ਤੋੜਤਾ ਤੁਸੀਂ ਪ੍ਰੈਸ ਦਾ ਮਾਰਕ ਲਾਤਾ ਕਾਰਪੇਟ ਦੇ ਵਿੱਚ ਜਾਂ ਨਿਆਣਿਆਂ ਨੇ ਲੀਕਾਂ ਮਾਰਤੀਆਂ ਪੇਂਟ ਦੇ ਉੱਤੇ ਜਾਂ ਸ਼ੀਸ਼ਾ ਤੋੜਤਾ ਕੋਈ ਸਮਥਿੰਗ ਲਾਈਕ ਦੈਟ ਯੂ ਨੋ ਬ੍ਰੇਕੇजेस ਐਂਡ ਥਿੰਗਸ ਲਾਈਕ ਦੈਟ
ਬਟ ਵੇਅਰ ਐਂਡ ਟੇਅਰ ਜਿਹੜੀ ਹੁੰਦੀ ਆ ਉਹ ਤੁਸੀਂ ਬਾਈ ਲੋ ਤੁਸੀਂ ਟੈਨੈਂਟ ਦੇ ਡਿਪੋਜ਼ਿਟ ਚੋਂ ਨਹੀਂ ਕੱਟ ਸਕਦੇ because wear and tear is not part of that agreement. You cannot deduct that. So ਜਿਹੜੇ ਲੋਕੀ ਕਹਿੰਦੇ ਸਾਡਾ landlord ਸਾਡਾ wear and tear ਲਈ ਵੀ ਸਾਡੇ ਕੋਲੋਂ ਕੱਟ ਰਿਹਾ they shouldn't be able to do that. So that's wrong. Okay. ਇੱਕ ਵਾਰ ਤੁਹਾਨੂੰ ਪੁੱਛਣਾ ਸੀਗਾ ਕਿ ਜਦੋਂ ਲੋਕ ਕਿਰਾਏ ਤੇ ਰਹਿੰਦੇ ਆ ਖਾਸ ਤੌਰ ਤੇ ਕੌਂਸਲ ਦੇ ਘਰਾਂ 'ਚ ਅਸੀਂ ਮੈਂ ਆਈਸਲੈਂਡ ਵਿੱਚ ਜਦੋਂ ਕੰਮ ਕਰਦਾ ਹੁੰਦਾ ਸੀ ਮੇਰੇ ਬੰਗਾਲੀ ਕਲਾਇੰਟ ਬਹੁਤ ਹੁੰਦੇ ਸੀ ਤੇ ਮੈਂ ਕਹਿੰਦਾ ਤੁਸੀਂ ਰਹਿੰਦੇ ਕਿੱਥੇ ਕਹਿੰਦੇ ਕੌਂਸਲ ਦੇ ਫਲੈਟ ਪਰ ਕਹਿੰਦੇ ਅਸੀਂ ਆਪਣਾ ਖਰੀਦ ਲਿਆ ਸਾਨੂੰ ਆਫਰ ਮਿਲਿਆ ਆ ਮੈਂ ਕਿਹਾ ਕਾਹਦਾ ਆਫਰ ਤੁਹਾਨੂੰ ਕਹਿੰਦੇ ਆਫਰ ਦਿੱਤਾ ਜਾਂ ਹੈ ਹੀ ਗਵਰਨਮੈਂਟ ਦੀ ਪ੍ਰਾਪਰਟੀ ਕਹਿੰਦੇ ਸਾਨੂੰ ਆਫਰ ਦਿੱਤਾ ਕਿ ਤੁਸੀਂ ਸਸਤੇ 'ਚ ਇਹਨੂੰ ਖਰੀਦ ਸਕਦੇ ਆ ਆਈ ਥਿੰਕ ਕੋਲ ਰਾਈਟ ਟੂ ਬਾਈ ਇੱਦਾਂ ਕੁਛ ਤੇ ਉਹ ਸਕੀਮ ਬਾਰੇ ਥੋੜ੍ਹੀ ਦੱਸੋ ਇਜ਼ ਦੈਟ ਸਟਿਲ ਗੋਇੰਗ ਔਨ well in some places it is still available ਰਾਈਟ ਟੂ ਬਾਈ ਤੁਹਾਨੂੰ ਡਿਸਕਾਊਂਟ ਮਿਲਦਾ ਹੁੰਦਾ ਜੋ ਮਾਰਕੀਟ ਵੈਲਿਊ ਦੀ ਪ੍ਰਾਪਰਟੀ ਹੈ ਨਾ you get a discount ਲੈਣਾ ਫਿਰ ਉਹ ਤੁਹਾਨੂੰ ਡਿਸਕਾਊਂਟ ਦਿੰਦੇ ਆ well they had a restriction ਕਿ discount ਕਿੱਥੇ ਤੱਕ cap ਕਰਨਾ ਉਹਨਾਂ ਨੇ but ਹਾਲੇ ਵੀ it's not clear some boroughs give you more discount it's your eligibility how much discount you can get but I'll give you an example there's a client that we dealt with recently they had £30,000 off whatever the valuation was okay so £30,000 ਉਹਨਾਂ ਨੂੰ ਘਰ ਦੀ ਕੀਮਤ ਤੋਂ ਡਿਸਕਾਊਂਟ ਮਿਲਿਆ ਕੌਂਸਲ ਤੋਂ ਸੋ ਜੇ ਤੁਸੀਂ ਕੌਂਸਲ ਦੇ ਘਰ 'ਚ ਰਹਿੰਦੇ ਆ ਤੇ ਤੁਹਾਡਾ ਇਰਾਦਾ ਹੈ ਕਿ ਮੈਂ ਇਹੀ ਘਰ ਖਰੀਦ ਲਵਾਂ ਤੁਸੀਂ ਕੌਂਸਲਰ ਨੂੰ ਕਹਿ ਵੀ ਸਕਦੇ ਆ ਕਿ you can approach them say ਸਾਨੂੰ ਵੇਚੋ yeah for sure ਐਂਡ ਕਈ ਜੇ ਉਹਨਾਂ ਨੇ ਵੇਚਣਾ ਹੋਇਆ ਵੇਚ ਸਕਦੇ ਤੁਹਾਨੂੰ ਅਗਰ ਤੁਸੀਂ ਐਲੀਜੀਬਲ ਹੈਗੇ ਆ ਫਿਰ ਤੁਹਾਨੂੰ ਵੇਚ ਸਕਦੇ ਆ ਨਹੀਂ ਤਾਂ ਤੁਹਾਨੂੰ ਹੋਰ ਵੀ ਸਕੀਮਾਂ ਆਫਰ ਕਰ ਸਕਦੇ ਕਿ ਤੁਸੀਂ ਹੋਰ ਪ੍ਰਾਪਰਟੀ ਲਓਗੇ ਤਾਂ ਤੁਹਾਨੂੰ ਅਸੀਂ ਅਸਿਸਟੈਂਟ ਦਵਾਂਗੇ ਬਟ ਆਈਡੀਅਲੀ ਜੇ ਇੱਥੇ ਤੁਸੀਂ ਰਹਿੰਦੇ ਆ ਜੇ ਤੁਹਾਨੂੰ ਰਾਈਟ ਟੂ ਬਾਈ ਉਹਦਾ ਮਿਲਦਾ ਇਟਸ ਰੀਅਲੀ ਗੁੱਡ ਟੂ ਹੈਵ ਦੈਟ ਕਰ ਲੈਣਾ ਚਾਹੀਦਾ ਤੁਹਾਨੂੰ ਬਿਲਕੁਲ ਬਟ ਇਹਦੇ ਵਿੱਚ ਕਈ ਕੁਐਸਚਨ ਲੋਕੀ ਸਾਨੂੰ ਕਈ ਸਵਾਲ ਪੁੱਛਦੇ ਹੁੰਦੇ ਕਿ ਵੀ ਮੇਰੇ ਨਾਂ ਤੇ ਮੋਰਗੇਜ ਨਹੀਂ ਹੋਣੀ ਮੇਰੇ ਨਾਲ ਮੇਰਾ ਮੁੰਡਾ ਰਹਿੰਦਾ ਜਾਂ ਮੇਰੀ ਡਾਟਰ ਰਹਿੰਦੀ ਹੈ ਜੇ ਅਸੀਂ ਉਹਨਾਂ ਨਾਲ ਐਡ ਕਰ ਸਕਦੇ ਜਾਂ ਨਹੀਂ ਇਫ ਇਟਸ ਬਲੱਡ ਰਿਲੇਟਡ ਐਂਡ ਦੇ ਲਿਵ ਦੇयर then yeah you can add them okay you don't necessarily have to live there but if it's a blood relative they can be added to the tenancy so joint names ਤੇ ਲੈ ਸਕਦੇ ਆ ਜਾਂ ਜੇ ਤੁਹਾਡਾ ਕੋਈ ਰਿਲੇਟਿਵ ਤੁਹਾਨੂੰ ਡਿਪੋਜ਼ਿਟ ਗਿਫਟ ਕਰਦਾ ਜਾਂ ਖਰੀਦਣ ਲਈ ਪੈਸੇ ਤੁਹਾਨੂੰ ਗਿਫਟ ਕਰਦਾ ਫੇਰ ਵੀ ਤੁਸੀਂ ਖਰੀਦ ਸਕਦੇ ਪਰ it has to be bought ਜਿਹਦੇ ਨਾਂ ਤੇ ਟੈਨੈਂਸੀ ਹੈ ਤੇ ਲੋਕੀ ਬਹੁਤ ਸਾਰੇ ਸਾਨੂੰ ਇਹ ਪੁੱਛਦੇ ਨੇ ਕਿ ਜਗ ਇਦਾਂ ਹੈ ਕਿ ਸਾਨੂੰ £30,000 ਡਿਸਕਾਊਂਟ ਮਿਲਦਾ ਅਸੀਂ ਲੈ ਕੇ ਆਪਾਂ ਵੇਚ ਦਿੰਦੇ ਆ ਫਿਰ ਆਪਾਂ ਵੱਡਾ ਘਰ ਲੈ ਲੈਂਦੇ ਆ ਇਦਾਂ ਕਰ ਸਕਦੇ ਇਦਾਂ ਨਹੀਂ ਹੋ ਸਕਦਾ ਨਾ ਓ ਪਲੀਜ਼ ਇਦਾਂ ਨਹੀਂ ਕਰ ਸਕਦੇ ਕਿਉਂ ਨਹੀਂ ਬੇਸਿਕਲੀ ਜਿਹੜਾ ਡਿਸਕਾਊਂਟ ਹੁੰਦਾ ਨਾ ਉਹ ਤੁਸੀਂ ਘਰ ਲੈ ਕੇ ਵੇਚ ਸਕਦੇ ਨੋ ਪ੍ਰੋਬਲਮ ਬਟ ਪਹਿਲੇ ਸਾਲ ਦੇ ਵਿੱਚ ਯੂ ਹੈਵ ਟੂ ਰੀਪੇ ਦ ਹੋਲ ਆਫ ਦ ਡਿਸਕਾਊਂਟ ਉਹ ਵੀ ਕਲੇਵਰ ਹੈ ਪੰਜਾਬੀ ਦਾ ਸਕੋਟ ਗੇਮ That's right. That stops you doing a game on That's right. on the government. ਉਹਨਾਂ ਨੂੰ ਪਤਾ ਕਿ ਅੱਗੇ ਇਦਾਂ ਹੀ ਕਰਦੇ ਹੋਣੇ ਲੋਕ ਪਹਿਲਾਂ well not really the rules have always been there but the time or how long you have to keep it was shorter before now it's 5 years because these Bengalis I was telling you about in East London in Tower Hamlets it's not just Bengalis ਆਪਣੇ ਨੂੰ ਬਹੁਤ ਮਿਲਿਆ but they bought these flats on right to buy and then they were worth like obviously, you know, a lot of money, like £500,000 Whitechapel, Bethnal Green. Whitechapel, Bethnal Green, and Tower Hamlets and all that. They're worth a lot of money, so they sold them and then they just bought them houses in East London. Well, that's exactly right, and I have a lot of clients who did that at that time, and some of them actually had their son got a right to buy, their daughter got a right to buy. ਸਾਰੇ ਟੱਬਰ ਨੇ right to buy. ਉਹਨਾਂ ਨੇ ਤਾਂ ਬਣਾ ਲਿਆ £1,000,000. And ਉਹਨਾਂ ਦੇ ਤਾਂ ਪੈਸੇ ਬਹੁਤ ਬਣ ਗਏ because these properties in Bethnal Green, Shoreditch, all those. They're all near the city. Yeah, so they're in the right travel zones and they're worth a lot of money now. But the point being is obviously ਜੇ ਤੁਸੀਂ right to buy ਲੈਂਦੇ ਆ ਤੁਹਾਡਾ 5 ਸਾਲ ਦਾ ਹੁੰਦਾ ਹੈ ਕਿ 5 ਸਾਲਾਂ ਦੇ ਵਿੱਚ is a tapered repayment of the discount. ਅੱਛਾ So the first year is full, second year is less, third year is less, fourth year is ਜੇ ਤੁਸੀਂ 5 ਸਾਲਾਂ ਦੇ ਵਿੱਚ ਵੇਚਦੇ ਤੁਹਾਨੂੰ ਕੁਝ ਆਪਣਾ ਡਿਸਕਾਊਂਟ ਜੋ ਮਿਲਿਆ ਸੀ ਉਹ ਮੁੜ ਕੇ ਦੇਣਾ ਪੈਂਦਾ ਬਿਲਕੁਲ ਤਾਂ ਕਿ ਤੁਸੀਂ ਪੈਸੇ ਨਾ ਕੱਢ ਸਕੋ ਉਹਦੇ ਚ exactly so you can't do a game you can't do a game so that's so that's an important thing but ਜਿਹਨਾਂ ਦੇ right to buy ਹੈਗੇ ਆ ਨਾ ਉਹਨਾਂ ਨੂੰ ਇਹ ਛੇਤੀ ਸਕੀਮ ਦਾ ਫਾਇਦਾ ਲੈਣਾ ਚਾਹੀਦਾ because they will be changing the scheme there has been debates about this and there's a lot of forums that you can go on and look at the debates where they're going to change the scheme to make it less beneficial for the tenants more beneficial for the government because they do actually give away a lot of discount and ultimately 50 ਸਾਲਾਂ ਬਾਅਦ ਵੈਸੇ ਹੀ ਤੁਹਾਡੀ ਪ੍ਰਾਪਰਟੀ ਦੀ ਕੀਮਤ ਵੱਧ ਜਾਣੀ ਹੈ ਓਕੇ you know so basically ਜੇ ਮੈਸੇਜ ਇਹ ਹੈ ਕਿ ਜੇ ਤੁਹਾਡੇ ਕੋਲ ਕੌਂਸਲ ਦਾ ਘਰ ਆ ਤਾਂ ਤੁਹਾਡੇ ਕੋਲ ਚਾਰ ਪੈਸੇ ਹੈਗੇ ਨੇ ਤੁਸੀਂ ਸੋਚ ਰਹੇ ਆ ਕਿ ਹਾਂਜੀ ਅਸੀਂ ਘਰ ਖਰੀਦਿਆ ਜੋ ਵੀ ਆ
you can actually try to buy your council house. Yeah. To ਤੁਹਾਨੂੰ approach, you shouldn't wait for them to approach you. You can approach them as well. Definitely. So ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਕੌਂਸਲਰ ਨਾਲ ਕਿ ਦੇਖੋ ਅਸੀਂ ਖਰੀਦਣਾ ਚਾਹੁੰਦੇ ਆ ਤੁਸੀਂ ਸਾਡੇ ਲਈ ਕੀ ਕੁਛ ਕਰ ਸਕਦੇ ਆ। ਬਿਲਕੁਲ। ਨਾਲੇ ਕੀਮਤ ਦਾ ਇਦਾਂ ਵੀ ਹੁੰਦਾ ਜਦੋਂ ਵੈਲਿਊਏਸ਼ਨ ਪਾਉਂਦੇ ਹਨ ਨਾ you can argue the valuation. ਜੇ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਕੀਮਤ ਜ਼ਿਆਦਾ ਪਾਤੀ ਆ you can say to them ਕਿ ਇੰਨੀ ਕੀਮਤ ਹੈ ਨਹੀਂ ਇਹਦੀ ਤੁਸੀਂ ਜ਼ਿਆਦਾ ਪਾਈ ਹੈ and try and get that down. So ਏਦਾਂ ਕਰ ਲੈਂਦੇ ਭਾਪਤ ਪਤਾ to a certain extent ਜੇ ਤੁਸੀਂ ਪ੍ਰੂਵ ਕਰ ਸਕਦੇ ਕਿ ਵੀ ਇੱਥੇ ਤਾਂ ਇੰਨੇ ਦੀ ਵਿਕੀ ਸੀਗੀ and you valued it at X, you know, so that is a possibility. And they do listen to you, yeah? Yeah, definitely. So it's definitely worth it. Like ਜਿੱਦਾਂ ਆਪਣੀ ਬੀਬੀਆਂ ਕਰਦੀਆਂ ਸੂਟ ਦੇ ਸ਼ਾਪਾਂ 'ਚ ਅਗਲੇ ਹੁਣ 50 ਮੰਗਦੇ ਕਹਿੰਦੇ ਨਹੀਂ ਇਦਾਂ ਨਹੀਂ ਹੁੰਦਾ ਇੰਨਾ ਵੀ ਨਹੀਂ ਹੁੰਦਾ ਮਾੜਾ ਮੋਟਾ ਹੁੰਦਾ 10 ਦਿਨੇ ਆ ਲੈਣੇ ਲੈ ਬਸ ਹੋ ਗਈ ਗੱਲ ਉਹ ਚੋ 5 ਪਾਉਂਡ ਬਣਾਉਂਦਾ ਆ ਜਿਹੜਾ ਵੇਚਦਾ ਉਹ ਨਹੀਂ ਕਹਿਣਾ ਲੈਣਾ ਲਓ ਨਾ ਤੁਹਾਡੀ ਮਰਜ਼ੀ ਹੈ ਅੱਛਾ so but it's definitely worth a haggle. That's right, yeah, definitely. Okay. So ਹੁਣ ਜਿਹੜਾ ਅਸੀਂ ਕਰ ਲੈਂਦੇ ਆ ਰਾਈਟ ਉਹਦੇ 'ਚ ਇੱਕ ਚੀਜ਼ ਹੁੰਦੀ ਆ home buyers report. ਉਹ ਐਗਜ਼ੈਕਟਲੀ ਕੀ ਹੁੰਦਾ ਹੈ ਥੋੜੀ ਡਿਟੇਲ ਵਿੱਚ ਦੱਸੋ। ਜਿਹੜੀ ਹੋਮ ਬਾਇਰਸ ਰਿਪੋਰਟ ਹੈ ਇਹ ਕਾਫੀ ਇਜ਼ ਕੁਆਇਟ ਅੰਡਰਮਾਈਨਡ ਇਟਸ ਨਾਟ really looked at that often ਕਰਕੇ ਇਹਦਾ ਖਰਚਾ ਕਾਫੀ ਹੁੰਦਾ ਹੈ between ਜਿੱਦਾਂ ਤੁਸੀਂ ਹਿਸਾਬ ਲਾ ਲਓ ਘਰ ਦੀ ਕੀਮਤ ਤੇ ਡਿਪੈਂਡ ਕਰਦਾ but it could cost you anything between sort of 300 and sort of you know £1,500 for an average house ਇਹਦੀ ਇੰਨੀ ਕੋਸਟ ਹੋ ਸਕਦੀ ਹੈ। ਕੀ ਹੁੰਦੀ ਉਹ ਜ਼ਰੂਰੀ ਹੈ? ਜ਼ਰੂਰੀ ਨਹੀਂ ਹੁੰਦੀ ਜਦੋਂ ਤੁਸੀਂ ਘਰ ਮੋਰਗੇਜ ਤੇ ਖਰੀਦਦੇ ਹੁੰਦੇ ਆ ਜਿਹੜੀ ਬੈਂਕ ਹੁੰਦੀ ਆ ਉਹਨਾਂ ਨੇ ਸਵੇਰ ਭੇਜਣਾ ਹੁੰਦਾ ਘਰ ਦੀ ਵੈਲਿਊਏਸ਼ਨ ਕਰਨ ਨੂੰ ਦੈਟਸ ਰਾਈਟ ਵੈਲਿਊਏਸ਼ਨ ਜਦ ਸਰਵੇ ਇਹਨੂੰ ਕਹਿੰਦੇ ਆ ਬਿਲਕੁਲ ਤੇ ਉਸ ਵੈਲਿਊਏਸ਼ਨ ਦੇ ਵਿੱਚ ਉਹ ਕੀ ਦੇਖਦੇ ਆ ਕਿ ਘਰ ਸਟੇਬਲ ਹੈਗਾ ਇਹ ਮੋਰਗੇਜ ਦੇਣ ਲਾਇਕ ਹੈ ਜਾਂ ਨਹੀਂ ਠੀਕ ਹੈ ਨਾ ਸੋ ਬੇਸਿਕ ਚੀਜ਼ਾਂ ਉਹਦੇ ਵਿੱਚ ਦੇਖਦੇ ਹੁੰਦੇ ਆ ਕੁਝ ਜ਼ਿਆਦਾ ਮੇਜਰ ਨਹੀਂ ਦੇਖਦੇ ਹੁੰਦੇ ਸੋ ਉਹਨਾਂ ਨੇ ਚੈੱਕ ਕਰਕੇ ਕਰਨਾ ਕਿ ਠੀਕ ਹੈ ਇਹਦੀ ਕੀਮਤ ਆ ਹੈਗੀ ਆ ਜਾਂ ਇਹਦੇ ਵਿੱਚ ਆ ਡੈਮੇਜ ਹੈ ਦੈਟਸ ਇਟ। ਜਿਹੜੀ ਹੋਮ ਬਾਇਰਸ ਰਿਪੋਰਟ ਹੁੰਦੀ ਆ ਉਹਦੇ ਵਿੱਚ ਕੱਲੀ ਚੀਜ਼ ਅਸੈਸ ਹੁੰਦੀ ਘਰ ਦੇ ਵਿੱਚ ਕਿ ਕੀ ਪ੍ਰੋਬਲਮਾਂ ਹੁੰਦੀਆਂ ਤਾਂ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਕਈ ਕਲਾਇੰਟ ਆਏ ਜਿਨ੍ਹਾਂ ਨੇ ਸਾਡੀ ਐਡਵਾਈਸ ਮੰਨੀ ਸੀਗੀ ਤੇ ਹੋਮ ਬਾਇਰਸ ਰਿਪੋਰਟਾਂ ਕਰਾਈਆਂ ਤੇ ਲੌਂਗ ਟਰਮ ਦੇ ਵਿੱਚ ਉਹਨਾਂ ਨੂੰ ਬੜਾ ਫਾਇਦਾ ਹੋਇਆ ਕਿਉਂਕਿ ਕਈ ਪ੍ਰੋਪਰਟੀਆਂ ਦੇ ਵਿੱਚ ਇਦਾਂ ਦੀਆਂ ਪ੍ਰੋਬਲਮਾਂ ਸੀ ਜਿਹੜੇ ਆਮ ਸਵੇਰ ਨੇ ਪਿਕਅਪ ਨਹੀਂ ਸੀ ਕਰਨੀਆਂ। ਤੁਹਾਨੂੰ ਉਹਦਾ ਇੱਕ ਐਗਜ਼ਾਮਪਲ ਦਿੰਦਾ ਕਿ ਪ੍ਰੋਪਰਟੀ ਨੂੰ ਛੱਡ ਕੇ ਗਾਰਡਨ ਦੇ ਵਿੱਚ ਇੱਕ ਚੀਜ਼ ਹੁੰਦੀ ਜਿਹਨੂੰ ਕਹਿੰਦੇ ਹੁੰਦੇ ਜੈਪਨੀਜ਼ ਨੋਟਵੀਡ ਰਾਈਟ ਨਾਓ ਆਮ ਬੰਦੇ ਨੇ ਕਹਿਣਾ ਉਹ ਕੀ ਹੁੰਦਾ ਰਾਈਟ ਪਾਣੀ ਜਿਹਾ ਲੱਗਦਾ ਕੁਛ ਦੈਟਸ ਰਾਈਟ well you know I didn't have much knowledge of it until a few years ago until we actually came across it. What is it? Japanese knotweed is quite a dangerous form of weed plant which can damage your property. ਤਾਂ ਇਹ ਇੰਨੀ ਖਤਰਨਾਕ ਚੀਜ਼ ਹੈ ਕਿ ਇਹ ਉਗਣੋਂ ਨਹੀਂ ਹਟਦੀ। Okay. So ਇਹ ਤਾਂ ਜਿੱਦਾਂ ਇੱਟਾਂ ਵਿੱਚ ਵੜ ਜਾਂਦੀ ਹੈ and it can damage your property in a severe way and it's very lethal. ਤਾਂ ਇਹਦਾ ਇਲਾਜ ਵੀ ਜਿਹੜਾ ਹੁੰਦਾ ਨਾ it can cost you in thousands. ਇੱਕ ਸਾਡਾ ਕਲਾਇੰਟ ਹੈ ਉਹਨਾਂ ਦੇ ਘਰ ਦੇ ਵਿੱਚ ਜੈਪਨੀਜ਼ ਨੋਟਵੀਡ ਸੀਗੀ ਉਹਨਾਂ ਦਾ 15,000 ਪਾਉਂਡ ਦਾ ਖਰਚਾ ਆਇਆ ਐਂਡ ਇਟਸ ਅਬਾਊਟ 6 or 7 month treatment to get rid of it keeps growing back so ਤੁਸੀਂ ਵੜ ਦੇਣੀ ਹੈ it will keep coming back even through whatever acids or whatever you throw it will keep growing back so this particular client who chose a home buyers report ਉਹ ਸਵੇਰ ਨੇ ਪਿਕ ਅਪ ਕਰ ਲਿਆ ਕਿ ਇੱਥੇ ਜੈਪਨੀਜ਼ ਨੋਟਵੀਡ ਹੈ ਯਾਨੀ ਕਿ 15-20,000 ਪਾਉਂਡ ਦਾ ਉਹਨਾਂ ਦਾ ਖਰਚਾ ਬਚਾ ਦਿੱਤਾ। ਸੋ ਦੈਟਸ ਵਨ ਫਾਇਦਾ। ਦੂਜਾ ਫਾਇਦਾ ਇਹ ਹੈ ਕਿ ਉਹਨਾਂ ਨੇ ਕੱਲੀ ਚੀਜ਼ ਦੇਖਣੀ ਹੈ ਕਿ ਤੁਹਾਡਾ ਸੈਂਟਰ ਹੀਟਿੰਗ ਸਹੀ ਆ ਵਾਇਰਿੰਗ ਸਹੀ ਹੈ ਕਿੱਥੇ ਖਰਚਾ ਹੋ ਸਕਦਾ ਟਰੀਜ਼ ਕਿ ਦਰਖਤ ਕਿੰਨੇ ਲੱਗੇ ਤੁਹਾਡੇ ਘਰ ਦੇ ਕਿੰਨੇ ਸਾਲਾਂ ਤੱਕ ਤੁਹਾਡੇ ਦਰਖਤ ਨੇ ਤੁਹਾਡੀ ਪ੍ਰੋਪਰਟੀ ਨੂੰ ਅਫੈਕਟ ਕਰਨਾ ਇਫ ਐਨੀਥਿੰਗ ਸੋ ਉਹ ਥੋੜਾ ਜਿਹਾ ਖਰਚਾ ਜਿਹੜਾ ਹੁੰਦਾ ਨਾ ਇਟਸ ਵੈਲ ਵਰਥ ਪੇਇੰਗ ਬਿਕਾਜ਼ ਯੂ ਕੁਡ ਸੇਵ ਅ ਲੋਟ ਆਫ ਮਨੀ ਇਨ ਦ ਲੌਂਗ ਰਨ। It's a bit like having a detailed, ਜਦੋਂ ਅਸੀਂ ਗੱਡੀ ਖਰੀਦਦੇ ਆ having a detailed check of it. Exactly. You call the AA people around doing all points check or whatever, you know. That's right. So it's a bit obviously ਤੁਸੀਂ ਚੀਜ਼ ਲੈਣੀ ਆ ਤਾਂ ਉਹ 'ਚ ਰਹਿਣਾ ਆ ਤਾਂ ਤੁਹਾਡਾ ਫਾਇਦਾ ਤਾਂ ਹੁੰਦਾ ਕਿਉਂ ਕਿ ਤੁਸੀਂ ਉਹਨੂੰ ਸਹੀ ਦੇਖੋ ਕਿ ਇਸ ਪ੍ਰੋਪਰ ਸਟੇਬਲ ਹੈਗਾ ਜਾਂ ਨਹੀਂ ਹੈਗਾ। ਜਿਹੜਾ ਖਰਚਾ ਇਨੀਸ਼ੀਅਲੀ ਹੁੰਦਾ ਨਾ ਉਹ ਲੋਕੀ ਦੇਖਦੇ ਕਿ ਨਹੀਂ ਜ਼ਿਆਦਾ ਲੱਗਦਾ ਪਰ ਜਦੋਂ ਉਹਨਾਂ ਨੇ ਰਿਪੋਰਟ ਤੁਹਾਨੂੰ 25-30 ਪੇਜਾਂ ਦੀ ਲਿਆ ਕੇ ਤੁਹਾਨੂੰ it's a very comprehensive report. ਐਂਡ ਘਰ ਵਾਲੇ ਸਮਝ ਕੇ ਇਹਦੇ ਵਿੱਚ ਇਹ ਵੀ ਫਾਇਦਾ ਹੁੰਦਾ ਕਿ ਕਈ ਤੁਸੀਂ ਘਰ ਦੀ ਕੀਮਤ ਵੀ ਨੈਗੋਸ਼ੀਏਟ ਕਰ ਸਕਦੇ ਜੇ ਕੋਈ ਜੇਟ ਕੋ ਪ੍ਰੋਬਲਮ ਹੈ ਆ ਤੁਹਾਨੂੰ 50,000 ਪਾਉਂਡ ਲੱਗਣਾ ਠੀਕ ਗੱਲ ਨਹੀਂ ਜੇ ਨਹੀਂ ਸਹੀ ਠੁਮਲੋ ਤੁਹਾਡੇ ਤੇ ਆ ਪ੍ਰੋਬਲਮ ਮੈਨੂੰ ਘਟਾਓ ਮੇਰਾ ਖਰਚਾ ਲੱਗਣਾ ਬਟ ਰეკਮੈਂਡ ਤਾਂ ਅਸੀਂ ਇਹੀ ਕਰਦੇ ਹੁੰਦੇ ਕਿ ਜਦੋਂ ਪ੍ਰੋਪਰਟੀ ਕੋਈ ਖਰੀਦਦਾ ਨਾ ਖਾਸ ਕਰਕੇ ਜਿਹੜਾ ਅਣਜਾਣ ਬੰਦਾ ਖਰੀਦਦਾ ਪ੍ਰੋਪਰਟੀ ਉਹਨੂੰ ਹੋਮ ਬਾਇਰਸ ਰਿਪੋਰਟ ਕਰਾਉਣੀ ਚਾਹੀਦੀ ਹੈ। ਓਕੇ ਡੈਫੀਨਿਟਲੀ ਸੋ ਇਹ ਚੀਜ਼ਾਂ ਕਾਫੀ ਜ਼ਰੂਰੀ ਹੈ ਬਿਲਕੁਲ। ਚੀਮਾ ਸਾਹਿਬ ਹੋਰ ਤੁਸੀਂ ਸਾਨੂੰ ਦੱਸੋ ਕਿ ਜਦੋਂ ਘਰ ਲਈਦਾ ਤੇ ਜਦੋਂ ਫਿਰ ਅਸੀਂ ਮੌਰਗੇਜ ਲਈਦੀ ਆ ਤਾਂ ਉਹ ਮੌਰਗੇਜਾਂ ਦਾ ਕੀ ਹਾਲ ਚਾਲ ਆ ਉਹਦੇ ਵਿੱਚ ਕਿ ਮੌਰਗੇਜਾਂ ਮਿਲਦੀਆਂ ਆ ਜਾਂ ਨਹੀਂ ਮਿਲਦੀਆਂ ਜਾਂ ਬੈਂਕਾਂ ਨੇ ਹੁਣ ਹੱਥ ਥੋੜ੍ਹਾ ਜਿਹਾ ਖੋਲ੍ਹਿਆ ਜਾਂ ਨਹੀਂ ਜਾਂ ਘਟਿਆ ਆ ਜਾਂ ਕੀ ਆ ਉਹੀ ਭਾਅ ਆ ਕਿ ਨਹੀਂ ਦੇ ਰਹੇ
ਨਹੀਂ ਮੋਰਗੇਜਾਂ ਮਿਲ ਤਾਂ ਰਹੀਆਂ ਫॉर ਸ਼ੋਰ ਬਟ ਉਹਦੇ ਵਿੱਚ ਇਹ ਹੈ ਕਿ ਜਿੱਦਾਂ ਅਸੀਂ ਪਹਿਲਾਂ ਦੱਸਦੇ ਹੁੰਦੇ ਕਿ ਜਿਹੜਾ ਪ੍ਰੋਸੈਸ ਹੈ ਚੈੱਕ ਕਰਨ ਦਾ ਐਕਸੈਪਟ ਕਰਨ ਦਾ ਤੁਹਾਨੂੰ ਉਹ ਪ੍ਰੋਸੈਸ ਕਾਫੀ ਸਟ੍ਰਿਕਟ ਹੈ ਤੇ ਹੁਣ ਉਹ ਦਿਨੋਂ ਦਿਨ ਵਧੀ ਜਾਂਦਾ ਉਹਦਾ ਇੰਟੈਲੀਜੈਂਸ ਵਧੀ ਜਾਂਦੀ ਉਹਨਾਂ ਦੀ ਕਿਉਂਕਿ ਬਹੁਤ ਸਾਰੇ ਬ੍ਰੋਕਰ ਪਹਿਲਾਂ ਦੇ ਪੁਰਾਣੇ ਜਿਹੜੇ ਬ੍ਰੋਕਰ ਆ ਉਹ ਗਿੱਜੇ ਹੋਆ ਪੁਰਾਣੇ ਤਰੀਕੇ ਦੇ ਨਾਲ ਕੰਮ ਕਰਨਾ ਤੇ ਆਪਣੇ ਲੋਕੀ 2 ਪਾਉਂਡ ਸਸਤਾ ਵੀ ਹੋਊਗਾ ਉਹਦੇ ਕੋਲ ਨੱਠੇ ਜਾਂਦੇ ਆ ਐਗਜ਼ੈਕਟਲੀ ਬਟ ਬਾਅਦ ਚ ਦੁੱਗਣੇ ਤਿੱਗਣੇ ਲੱਗਣ ਵੈਲ ਉਹ ਇਹ ਨਹੀਂ ਦੇਖਦੇ ਕਿ ਰਿਸਕ ਇਹਦੇ ਵਿੱਚ ਕੀ ਇਨਵੋਲਵ ਹੁੰਦਾ ਅਸੀਂ ਕੰਮ ਐਡਵਾਈਜ਼ ਕਰੀਦਾ ਹੁੰਦਾ ਕਿ ਸਹੀ ਤਰੀਕੇ ਨਾਲ ਕਰੋ ਚਾਹੇ ਉਹਦੇ ਵਿੱਚ ਫੀਸ ਦੇਣੀ ਪਵੇ it doesn't matter as long as it's justifiable it's for your ਫਾਇਦਾ ਬਹੁਤ ਸਾਰੇ ਬ੍ਰੋਕਰ ਇਹ ਕਰਦੇ ਹੁੰਦੇ ਕਿ ਤੁਹਾਡੇ ਗਲਤ ਪੇਪਰ ਬਣਾ ਕੇ ਜਾਂ ਕੁਝ ਵੀ ਤੁਹਾਨੂੰ ਗਲਤ ਐਡਵਾਈਸ ਦੇ ਕੇ ਤੁਹਾਡੀਆਂ ਮੋਰਗੇਜਾਂ ਜਾਂ ਤੁਹਾਡੇ ਲੋਨ ਐਪਲੀਕੇਸ਼ਨ ਥਰੂ ਕਰਾ ਦਿੰਦੇ ਆ ਅੱਜ ਕੱਲ੍ਹ ਜਿਹੜੇ ਬੈਂਕ ਵਾਲੇ ਇਹਨਾਂ ਕੋਲ ਇੰਟੈਲੀਜੈਂਸ ਸਿਸਟਮ ਇੱਦਾਂ ਦੇ ਆ ਕਿ ਉਹਨਾਂ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਐਟ ਐਪਲੀਕੇਸ਼ਨ ਕਿ ਤੁਸੀਂ ਝੂਠ ਬੋਲਦੇ ਕਿ ਸੱਚ ਬਿਕਾਜ਼ ਜਿੱਦਾਂ ਹੁਣ ਅਸੀਂ ਘਰਾਂ ਦੀਆਂ ਗੱਲਾਂ ਕਰਦੇ ਹਾਂ ਕਿ ਛਾਪੇ ਮਾਰਦੇ ਆ the councils are now going to be linked in with lenders to inform them ਕਿ ਇਹ ਘਰ ਕਿਰਾਏ ਤੇ ਚੜਿਆ ਸੀਗਾ ਸਾਰੇ ਜਿਹਦਾ ਕੰਪਿਊਟਰਾਈਜ਼ ਹੋ ਜਾਣਾ ਸਿਸਟਮ ਜਿਹੜੇ ਬੈਂਕ ਵਾਲੇ ਤੁਹਾਨੂੰ ਕਿਰਾਏ ਲੋਨ ਦਿੰਦੇ ਆ they are linked in with inland revenue to be able to verify what you've said as income it's like ਜਿੱਦਾਂ ਇਮੀਗ੍ਰੇਸ਼ਨ ਵਾਲੇ ਜੋ ਤੁਸੀਂ ਪੇ ਸਲਿੱਪਾਂ ਬਣਾਉਂਦੇ ਆ ਤਾਂ ਤੁਸੀਂ ਉਹਦੇ ਚ ਇਹਨਾਂ ਨੂੰ ਕਿਹੜਾ ਪਤਾ ਤੁਰੰਤ ਉਸੇ ਵੇਲੇ ਇਨਕਮ ਇੰਲੈਂਡ ਰੈਵਨਿਊ ਵਾਲੇ ਨਾਲ ਗੱਲ ਕਰ ਲੈਂਦੇ ਕਿ ਅਸੀਂ paid his tax ਅਸੀਂ working there and ਉਹ 2 ਮਿੰਟਾਂ ਚ ਰਿਕਾਰਡ ਦੱਸ ਦਿੰਦੇ ਐਗਜ਼ੈਕਟਲੀ ਸੋ ਜਦੋਂ ਤੁਸੀਂ ਅਪਲਾਈ ਕਰਦੇ ਇੱਕ ਬੰਦੇ ਨਾਲ ਫਿਰ ਤੁਸੀਂ ਦੂਜੇ ਕੋਲ ਜਾਂਦੇ ਉਹ ਸਾਰਾ ਰਿਕਾਰਡ ਉਹਨਾਂ ਦੇ ਕੋਲ ਹੁੰਦਾ ਆ ਇਟਸ ਕੋਲਡ ਅ ਹੰਟਰ ਸਿਸਟਮ you know that's used internally by banking corporations so ਇਹਨਾਂ ਨੂੰ ਪਤਾ ਹੁੰਦਾ ਕਿ ਤੁਸੀਂ ਸੱਚ ਬੋਲਦੇ ਜਾਂ ਗਲਤ even your tax can be checked very easily if you're telling the truth or not so ਜਿਹੜੇ ਬ੍ਰੋਕਰ ਤੁਹਾਨੂੰ ਗਲਤ ਐਡਵਾਈਸ ਦਿੰਦੇ ਕਿ ਚਲੋ ਕੋਈ ਨਹੀਂ ਇਦਾਂ ਕਰਕੇ ਤੁਹਾਡਾ ਮੋਰਗੇਜ ਥਰੂ ਹੋ ਜੂ ਅਗਲਿਆਂ ਨੇ ਮੋਢੇ ਫੇਰ ਦੇਣੇ ਬਾਅਦ ਚ ਕੋਈ ਪ੍ਰੋਬਲਮ ਹੋ ਗਈ ਤੁਹਾਨੂੰ ਫਿਰ ਪ੍ਰੋਬਲਮ ਪੈਣੀ ਕਿ ਤੁਹਾਨੂੰ ਸਹੀ ਵੀ ਜਦੋਂ ਤੁਹਾਡੀ ਇਨਕਮ ਹੋ ਗਈ ਤੁਹਾਨੂੰ ਮੋਰਗੇਜ ਮਿਲਣੀ ਨਹੀਂ ਬਿਕਾਜ਼ ਯੂ ਬੀ ਫਲੈਗਡ ਅਪ ਕਿ you've tried to apply giving false information how much of that was going on before it was going on a lot and quite a lot that's partially what contributed towards the housing crash because ਗਲਤ ਇਨਕਮਾਂ ਦੇ ਕੇ ਗਲਤ ਇਨਫੋਰਮੇਸ਼ਨ ਦੇ ਕੇ ਲੋਕਾਂ ਨੇ ਮੋਰਗੇਜਾਂ ਕਰਵਾਈਆਂ ਸੀ ਬਾਅਦ ਚ ਕਿਸ਼ਤਾਂ ਦੇਣੀਆਂ ਹੋਈਆਂ ਫਿਰ ਉਹ ਰੀਪੋਜੈਸ਼ਨਾਂ ਹੀ ਹੋਣੀਆਂ ਸੀ ਐਂਡ ਦੇयर ਵਾਸ ਵਨ ਬਹੁਤ ਸਾਰੀਆਂ ਹੋ ਗਈਆਂ ਬੈਕ ਇਨ ਦੀ 올ਡਨ ਡੇਜ਼ 5% ਨੂੰ ਛੱਡੋ 3% ਡਿਪੋਜ਼ਿਟ ਰੱਖ ਕੇ ਵੀ I know there was 100% mortgages but even 10% ਡਿਪੋਜ਼ਿਟ ਰੱਖ ਕੇ just a phone call would have been made in those days to verify whether you work or not and they'll give you the loan that was it no bank statements no pay slips nothing just a phone call I wish it was that easy now well they'll say Harjap ਜੱਗਾ ਤੇ ਲਈ ਕੰਮ ਕਰਦਾ ਹਾਂਜੀ ਦਾ ਹੁਣ ਇੱਥੇ ਇਹਨੂੰ ਲੱਖ ਪਾਉਂਡ ਦਿੰਨੇ ਆ ਸਾਲ ਦਾ ਹਾਂਜੀ ਲੱਖ ਪਾਉਂਡ ਦਿੰਦੇ ਆ ਆਹ ਕਪੜਾ ਹੋਇਆ ਹੱਥ ਚ and they'll say okay that's fine and that's another thing the job like you know you could have like somebody in those days who was 21 years old and he'd be put down as like a you know a chief engineer of a company and yet he would not normally have even had the qualifications to do that but nowadays they check all of this ਚਲੋ ਇਹ ਸੀਗੀਆਂ ਗੱਲਾਂ ਸਾਡੀ ਮੋਰਗੇਜਾਂ ਬਾਰੇ when we come back we'll be talking about a lot of other stuff and how to pick and choose ਕਿ ਵਧੀਆ ਏਜੰਟ ਕਿੱਦਾਂ ਪਛਾਣ ਸਕਦੇ ਕਿ ਤੁਹਾਡਾ ਏਜੰਟ ਅੱਛਾ ਹੈ ਨਹੀਂ ਐਂਡ ਇੰਡੀਆ ਦੇ ਪ੍ਰੋਪਰਟੀ ਬਾਰੇ ਵੀ ਗੱਲ ਕਰਾਂਗੇ ਪਰ ਉਹ ਸਭ ਗੱਲਾਂ ਕਰਾਂਗੇ ਅਸੀਂ ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਵੈਲਕਮ ਟੂ ਦ ਸ਼ੋ ਜਿਸ ਤਰ੍ਹਾਂ ਤੁਹਾਨੂੰ ਪਤਾ ਗੱਲ ਸਾਡੀ ਹੋ ਰਹੀ ਪ੍ਰੋਪਰਟੀ ਬਾਰੇ ਤੇ ਮਿਸਟਰ ਚੀਮੇ ਦੇ ਨਾਲ ਜੈਕ ਚੀਮਾ ਜੋ ਕਿ ਆਏ ਆ ਪ੍ਰੋਪਰਟੀ ਇਨ ਦੀ UK ਪ੍ਰੋਪਰਟੀ ਇਨ ਇੰਡੀਆ ਬਾਰੇ ਵੀ ਗੱਲ ਕਰਾਂਗੇ ਜੈਕ ਟੈਲ ਅਸ ਪਹਿਲਾਂ ਕਿ ਇੰਨੇ ਏਜੰਟ ਆ in the market ਤੁਹਾਨੂੰ ਕਿੱਦਾਂ ਪਤਾ ਲੱਗੂ ਕਿ ਸਹੀ ਏਜੰਟ ਕਿੱਦਾਂ ਹੈ ਤੇ ਗਲਤ ਏਜੰਟ ਕਿੱਦਾਂ ਹੈ? It's a lot of ਵਕੀਲਸ and doctors and how do you know who's the right one and who isn't ਇਹਦੀ ਕੀ ਪਛਾਣ ਹੁੰਦੀ ਹੈ? ਇਹਦੀ ਪਛਾਣ ਤਾਂ ਆਮ ਤੌਰ ਤੇ ਪਛਾਣ ਤਾਂ ਉਹ ਪੰਜਾਬੀ ਤਾਂ ਇਦਾਂ ਕਰਦੇ ਕਿ ਸਸਤਾ ਕਿਹੜਾ ਉਹ ਵਧੀਆ ਹੋਣਾ ਹਾਂ ਸਸਤਾ ਕਿਹੜਾ ਜਾਂ ਸਸਤਾ ਉਹ ਕੋ ਚੱਲਦੇ ਉਹ ਵਧੀਆ ਹੋਣਾ ਪਰ ਸਸਤਾ ਸਾਰਿਆਂ ਤੋਂ ਵਧੀਆ ਨਹੀਂ ਹੁੰਦਾ ਹੁਣ ਬਹੁਤ ਸਾਰੇ ਲੋਕ ਜਿੱਦਾਂ ਆਪਾਂ ਪ੍ਰੋਪਰਟੀ ਦੀ ਗੱਲ ਕਰਦੇ ਹਾਂ ਕਿ ਪ੍ਰੋਪਰਟੀ ਦੀਆਂ ਕੀਮਤਾਂ ਵਧੀਆ ਐਂਡ ਯੂ ਨੋ ਵਿਕੀ ਜਾਂਦੀਆਂ ਇਸ ਵੇਲੇ ਮੁਸ਼ਕਿਲ ਆ ਪਛਾਣਨਾ ਕਿ ਚੰਗਾ ਏਜੰਟ ਕਿਹੜਾ ਤਾਂ ਮਾੜਾ ਕਿਹੜਾ ਕਿਉਂਕਿ ਪ੍ਰੋਪਰਟੀਆਂ ਤਾਂ ਵੈਸੇ ਹੀ ਵਿਕੀ ਜਾਂਦੀਆਂ that's right ਸੋ ਫੱਟਾ ਲੱਗਣ ਦੀ ਦੇਰ ਹੁੰਦੀ ਆ ਤੇ because everyone's product sells so at the moment demand ਹੈਗੀ ਆ ਸੋ ਪ੍ਰੋਡਕਟ ਤਾਂ ਵਿਕਣਾ ਹੀ ਵਿਕਣਾ ਬਟ ਮੇਨ ਚੀਜ਼ ਤੁਹਾਨੂੰ ਇਹ ਦੇਖਣੀ ਪੈਂਦੀ ਕਿ ਤੁਹਾਡਾ ਪ੍ਰੋਡਕਟ ਵਿਕਦਾ ਕਿੰਨੇ ਭਾਅ ਤੇ ਆ what's the maximum you can achieve ਹੁਣ ਜਿਹੜੇ ਚੰਗੇ ਏਜੰਟ ਹੁੰਦੇ ਆ ਉਹਨਾਂ ਦੀ ਫੀਸ ਜਿਹੜੀ ਹੁੰਦੀ ਹੈ ਉਹਦਾ ਕੋਈ ਕਾਰਨ ਹੁੰਦਾ ਕਿ ਉਹ ਮਹਿੰਗੇ ਕਾਹਤੇ ਆ ਉਹ ਵੈਸੇ ਹੀ ਨਹੀਂ ਮਹਿੰਗੇ ਹੁੰਦੇ ਜਿੱਦਾਂ ਬਿਲਡਰ ਨਹੀਂ ਹੁੰਦੇ ਆਪਣੇ ਨਾਲ ਦੋ ਲੇਬਰੇ ਲਾ ਕੇ 4 ਦਿਨ ਦਿਹਾੜੀ ਲਾ ਕੇ ਉਹ ਖੁਦ ਬਿਲਡਰ ਬਣ ਜਾਂਦੇ ਆ ਸਟੇਟ ਏਜੰਸੀ ਵੀ ਦੇ ਵਿੱਚ ਵੀ ਇਦਾਂ ਹੀ ਹੁੰਦੀ ਹੈ ਉਹ 2-4 ਹਫ਼ਤੇ ਲਾ ਕੇ ਆਪ ਏਜੰਟ ਬਣ ਜਾਂਦੇ ਬਟ ਇਟਸ ਨਾਟ ਦੈਟ ਸਿੰਪਲ ਚੰਗੇ ਜਿਹੜੇ ਸਟੇਟ ਏਜੰਟ ਹੁੰਦੇ ਆ ਦੇ ਹੈਵ ਅ ਨੰਬਰ ਆਫ ਡਿਫਰੈਂਟ ਬੋਡੀਜ਼ ਦੈਟ ਦੇ ਆਰ ਆਨਸਰੇਬਲ ਟੂ
like for example a property ombudsman, National Association of Estate Agents, etc. ਇਹਨਾਂ ਦੇ ਰੂਲ ਹੁੰਦੇ ਕਿ ਅਸੀਂ ਇੱਦਾਂ ਇਹ by the rules ਸਾਰਾ ਕੁਝ ਕਰਨਾ, but that's not important to you because you're more concerned about selling your property, so you're going to say well ਸਾਨੂੰ ਇਹਦੇ ਵਿੱਚ ਕੀ ਫਾਇਦਾ ਹੁੰਦਾ। ਚੰਗੇ ਏਜੰਟ ਜਿਹੜੇ ਹੁੰਦੇ ਆ ਜਦੋਂ ਤੁਹਾਡੀ ਪ੍ਰੋਪਰਟੀ ਵੇਚਣੀ ਉਹਨਾਂ ਨੇ ਪਹਿਲਾਂ ਤਾਂ ਤੁਹਾਨੂੰ ਸਲਾਹ ਦੇਣੀ ਹੈ ਕਿ ਪ੍ਰੋਪਰਟੀ ਦੀ ਕੰਡੀਸ਼ਨ ਤੁਹਾਨੂੰ ਕਿੱਦਾਂ ਕਰਨੀ ਚਾਹੀਦੀ ਹੈ ਟੂ ਗੈਟ ਮੈਕਸਿਮਮ ਵੈਲਿਊ ਫॉर ਇਟ। ਜਦੋਂ ਕੋਈ ਪ੍ਰੋਪਰਟੀ ਦੇਖਣ ਆਉਂਦਾ ਹੈ ਇਹ ਜੇ ਮਾੜਾ ਮੋਟਾ ਕੰਮ ਹੈ ਤੁਹਾਡੀ ਪ੍ਰੋਪਰਟੀ ਛੋਟੀਆਂ ਚੀਜ਼ਾਂ ਵੀ ਜਿਹੜੀਆਂ ਹੁੰਦੀਆਂ ਨਾ ਤੁਹਾਨੂੰ ਦੱਸਦੇ ਕਿ ਇਹਨੂੰ ਤੁਸੀਂ ਠੀਕ ਕਰੋ ਫਿਰ ਤੁਹਾਨੂੰ ਚਾਂਸ ਹੈ ਕਿ ਜ਼ਿਆਦਾ ਕੀਮਤ ਮਿਲੂਗੀ ਪ੍ਰੋਪਰਟੀ ਦੀ। ਦੈਟਸ ਅ ਫਰਸਟ ਗੁੱਡ ਨਿਸ਼ਾਨੀ ਕਿ ਏਜੰਟ ਚੰਗਾ ਹੈ ਜਾਂ ਨਹੀਂ। ਕਈ ਏਜੰਟ ਹੁੰਦੇ ਕਹਿੰਦੇ ਚੱਲ ਕੋਈ ਨਹੀਂ ਜਿੱਦਾਂ ਦਾ ਵੀ ਹੈਗਾ ਲਾ ਦਿਆਂਗੇ ਸੇਲ ਤੇ। that's not a good agent. Good agent should tell you how to present your property first of all. ਦੂਜੀ ਗੱਲ ਇਹ ਹੈ ਕਿ ਜਿਹੜੇ ਪ੍ਰੋਪਰਟੀ ਜਦੋਂ ਵੇਚਦੇ ਹੁੰਦੇ ਨਾ they produce something called property particulars. ਉਹਦਾ ਮਤਲਬ ਇਹ ਹੁੰਦਾ ਕਿ ਜਿੱਦਾਂ ਡੀਟੇਲ ਸ਼ੀਟ ਬਣਾਉਂਦੇ ਹੁੰਦੇ ਤੁਹਾਡੀ ਪ੍ਰੋਪਰਟੀ ਬਾਰੇ ਕਿ ਇਹ ਸੇਲ ਤੇ ਲੱਗਣੀ ਹੈ। most good agents use widescreen cameras to get a very good image of your property and then they market it. They do very accurate readings, measurements ਤੁਹਾਡੀਆਂ ਪ੍ਰੋਪਰਟੀ ਦੀਆਂ, description ਤੁਹਾਡੀ ਪ੍ਰੋਪਰਟੀ ਦੀ, ਫਿਰ ਉਹਨੂੰ ਪ੍ਰੈਜ਼ੈਂਟ ਕਰਦੇ ਆ ਕਿ ਜਿਹੜੀ ਸਸਤੀ ਤੋਂ ਸਸਤੀ ਪ੍ਰੋਪਰਟੀ ਵੀ ਹੋਵੇ ਉਹ ਵੀ ਇਦਾਂ ਲੱਗੇ ਜਿੱਦਾਂ ਕਿਤੇ ਮਹਿਲ ਹੋਵੇ। ਦੈਟਸ ਆਮ ਬੰਦੇ ਦੀ ਲੈਂਗੁਏਜ ਦੇ ਵਿੱਚ ਤਾਂ ਮੈਂ ਇਹੀ ਕਹਿ ਸਕਦਾ ਕਿ ਇਹ ਪਛਾਣ ਹੁੰਦੀ ਹੈ। ਜਿੱਦਾਂ ਹੁਣ ਤੁਸੀਂ ਕਈ ਸੈਂਟਰਲ ਲੰਡਨ ਦੇ ਵਿੱਚ ਏਜੰਸੀਆਂ ਹੁੰਦੀਆਂ ਉਹ ਕਈ ਮਿਲੀਅਨ ਪਾਉਂਡ ਦੇ ਘਰ ਵੇਚਦੇ ਆ। ਤੁਸੀਂ ਜੇ ਨੋਟਿਸ ਕਰੋਗੇ ਕਿ ਉਹਨਾਂ ਨੇ ਪ੍ਰੋਪਰਟੀ ਦੇ ਡੀਟੇਲ ਸ਼ੀਟ ਸ਼ੀਸ਼ੇ ਦੇ ਵਿੱਚ ਕਿੱਦਾਂ ਲਾਏ ਹੁੰਦੇ ਆ, ਉਹ ਤਾਂ ਬਹੁਤ ਵਧੀਆ ਲੱਗਦੀ ਆ ਦੇਖ ਕੇ, ਬੰਦਾ ਖੁਸ਼ ਹੋ ਜਾਂਦਾ ਕਿ ਯਾਰ ਹੁਣ ਜੇ ਉਹੀ ਕੈਂਜ਼ਿੰਗਟਨ ਚ ਘਰ ਲੈਣਾ ਹੈ। ਐਗਜ਼ੈਕਟਲੀ, ਬਟ there's nothing to stop that agent, the local agent, presenting your property in a good fashion as well. So ਚੰਗੇ ਏਜੰਟ ਤੁਹਾਡੀ ਪ੍ਰੋਪਰਟੀ ਨੂੰ ਪਹਿਲਾਂ ਉਦਾਂ ਹੀ ਪ੍ਰੈਜ਼ੈਂਟ ਕਰੋਗੇ, ਚਾਹੇ ਉਹ ਲੱਖਾਂ ਕਰੋੜਾਂ ਦੀ ਹੋਵੇ ਚਾਹੇ ਉਹ ਥੋੜੇ ਪੈਸਿਆਂ ਦੀ ਹੋਵੇ। ਸੋ ਦੈਟਸ ਦ ਫਰਸਟ ਥਿੰਗ। ਦੂਜੀ ਗੱਲ ਹੈ ਜਿਹੜੇ ਏਜੰਟ ਹੁੰਦੇ ਆ ਉਹਨਾਂ ਦੇ ਦੇਖਣਾ ਚਾਹੀਦਾ ਕਿ ਬੋਰਡ ਕਿੰਨੇ ਕੁ ਲੱਗੇ ਆ, ਹਾਊ ਲੌਂਗ ਹੈਵ ਦੇ ਬੀਨ ਅਰਾਊਂਡ। ਜੇ ਤਾਂ ਨਵਾਂ ਏਜੰਟ ਆ, ਨੋਟ ਸੇਇੰਗ ਦੈਟ ਨਿਊ ਏਜੰਟਸ ਆਰ ਬੈਡ, ਬਟ ਜੇ ਤਾਂ ਨਵਾਂ ਏਜੰਟ ਆ ਉਹ ਕਾਫੀ ਇਨਐਕਸਪੀਰੀਅੰਸਡ ਵੀ ਹੋ ਸਕਦੇ ਆ। ਸੋ ਇਹ ਵੀ ਕਾਫੀ ਜ਼ਰੂਰੀ ਚੀਜ਼ ਹੁੰਦੀ ਆ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਰੈਪਟੇਬਲ ਏਜੰਟ ਹੋਵੇ ਉਹਨੂੰ ਕਈ ਸਾਲ ਹੁੰਦੇ ਮਾਰਕੀਟ ਦੇ ਵਿੱਚ ਉੱਥੇ ਰਹਿੰਦੇ ਆ, ਉਹਨਾਂ ਦੀਆਂ ਦੂਜੀਆਂ ਪ੍ਰੋਪਰਟੀਆਂ ਦੇਖੋ ਉਹਨਾਂ ਨੇ ਕਿੱਦਾਂ ਮਾਰਕੀਟ 'ਤੇ ਲਾਈਆਂ। ਇੱਕ ਅੱਧੀ ਪ੍ਰੋਪਰਟੀ ਤੁਸੀਂ ਜਾ ਕੇ ਦੇਖ ਵੀ ਆਓ ਕਿ ਵਾਕਈ ਇਹ ਸਹੀ ਐਡਵਾਈਸ ਦਿੰਦੇ ਆ, ਕਿੱਦਾਂ ਦੀ ਸਰਵਿਸ ਦਿੰਦੇ ਆ, ਫਿਰ ਤੁਸੀਂ ਚੰਗੇ ਏਜੰਟ ਦੀ ਪਛਾਣ ਕਰ ਸਕਦੇ ਆ। ਪ੍ਰਾਈਸ ਤੋਂ ਨਿਕਲਦੀ ਪਛਾਣ ਹੁੰਦੀ। ਇਹ ਨਹੀਂ ਕਿ ਸੋਚੋ ਕਿ ਜੀ ਉਹ 5 ਪਾਉਂਡ ਸਸਤਾ ਉਹਦੇ ਕੋਲ ਜਾਂਦਾ ਹੈ ਕਿੱਦਾਂ। ਤੇ ਇੱਕ ਪੁਆਇੰਟ ਬਿਫੋਰ ਵੀ ਮੂਵ ਔਨ ਟੂ ਦ ਇੰਡੀਆ ਸਾਈਡ ਆਫ ਇਟ, ਇੱਕ ਪੁਆਇੰਟ ਸੀਗਾ ਜਿਹੜਾ ਸਾਨੂੰ ਕੈਪੀਟਲ ਗੇਨਸ ਬਾਰੇ ਕਾਫੀ ਇੰਪੋਰਟੈਂਟ ਪੁਆਇੰਟ ਹੈ ਕਿ ਆਪਣੇ ਬੰਦੇ ਕਾਫੀ ਇੱਕ ਫਾਇਦਾ ਉਠਾਉਂਦੇ ਸੀਗੇ ਕਿ ਉਹ ਪ੍ਰੋਪਰਟੀ ਖਰੀਦ ਕੇ ਤੇ ਡਿਕਲੇਅਰ ਕਰ ਦਿੰਦੇ ਸੀਗੇ ਕਿ ਸਾਡਾ ਮੇਨ ਰੈਜ਼ੀਡੈਂਸ ਆ, ਫਿਰ ਉਹਨੂੰ ਵੇਚ ਦਿੰਦੇ ਸੀ। ਰਾਈਟ, ਜਦੋਂ ਲੈ ਕੇ ਵੇਚਣੀ ਪ੍ਰੋਪਰਟੀ ਫਿਰ ਉਹਨਾਂ ਨੂੰ ਟੈਕਸ ਨਹੀਂ ਦੇਣਾ ਪੈਂਦਾ ਉਹਨਾਂ। ਉਹਦਾ ਫਾਇਦਾ ਕੀ ਸੀ? ਟੈਕਸ ਬਚਦਾ ਸੀ। ਬਟ ਹੁਣ ਗਵਰਨਮੈਂਟ ਨੂੰ ਪਤਾ ਲੱਗ ਗਿਆ ਕਿ ਇਹ ਤਾਂ ਹੁਣ ਦੂਏ ਤੀਏ ਮਹੀਨੇ ਪ੍ਰੋਪਰਟੀ ਲੈ ਕੇ ਵੇਚਦੇ ਤੇ ਇਹਦਾ ਤਾਂ 65 ਰੈਜ਼ੀਡੈਂਸ਼ੀਅਲਸ ਆ। ਐਗਜ਼ੈਕਟਲੀ, ਸੋ ਦੇ ਵੈਰੀ ਸਟ੍ਰਿਕਟ ਔਨ ਦੈਟ। ਸੋ ਜਿਹੜੇ ਪ੍ਰੋਪਰਟੀਆਂ ਲੈ ਕੇ ਵੇਚਦੇ ਆ, I'd strictly recommend that you speak to a chartered accountant or a good accountant who can advise you before you buy the property on how you should buy it so that you can pay the least amount of taxes but still stay legal. ਇੱਕ ਤੁਸੀਂ ਬਿਲਡਰਾਂ ਦੀ ਗੱਲ ਕੀਤੀ ਸੀਗੀ ਕਿ 4 ਦਿਨ ਲੱਗ ਕੇ ਬਿਲਡਰ ਬਣ ਜਾਂਦੇ। ਤੁਹਾਨੂੰ ਅਫਸੋਸ ਵੀ ਕਰ ਲਈ ਹੁਣ ਕਿਉਂਕਿ ਛਾਪੇ ਸਾਡੇ ਵੱਲ ਤਾਂ ਪੈਂਦੇ ਸੀਗੇ, ਤੁਹਾਡੇ ਵੱਲ ਵੀ ਪੈਣ ਲੱਗ ਪਏ। ਸੁੱਖ ਨਾਲ ਹਾਂਜੀ, ਉਹ ਵੀ ਗੁਰੂ ਘਰ ਦੇ ਮੂਹਰੇ ਕਹਿੰਦੇ ਤੁਹਾਡੇ ਇਲਫੋਡੋ 19 ਵਿਅਕਤੀ ਚੱਕੇ 19 ਬੰਦੇ। ਸੋ ਉਹ ਵਿਚਾਰੇ ਸਾਡੇ ਇਲਫੋਰਡ ਦੀ ਫੌਜ ਕਾਫੀ ਡਿਪਲੀਟ ਹੋ ਗਈ। ਮੈਂ ਮੰਡੇ ਵਾਲੇ ਦਿਨ ਭੇਜਦਾ ਇੱਥੋਂ ਥੋੜੇ ਹੋਰ ਸਾਊਥ ਵੱਲ ਤੁਹਾਡੇ ਘਟ ਗਏ 20 ਗਿਣਤੀਆਂ 'ਚ ਘਟ ਗਏ। ਯਾਨੀ ਉੱਥੇ ਕਾਫੀ ਐਂਡ ਜਿਹੜੇ ਆ ਸਾਡੇ ਗੁਰਦੁਆਰਾ ਦੈਟਸ ਰਾਈਟ ਸੰਤਾਲਾ ਗੁਰਦੁਆਰਾ ਜਿਹੜੇ ਸਾਰੇ ਹਾਈ ਰੋਡ ਤੇ। ਪਤਾ ਕੀ ਹੁੰਦਾ, ਹਰੇਕ ਤਕਰੀਬਨ ਜਿਹੜੇ ਮੇਨ ਗੁਰਦੁਆਰੇ ਆ ਉੱਥੇ ਬਾਹਰ ਆਪਣੇ ਪੰਜਾਬੀ ਜਾਂ ਜਿਹੜੇ ਵੀ ਹੈਗੇ ਆ 2 ਨੰਬਰ 'ਚ ਖਾਸ ਕਰਕੇ ਜਿਹੜੇ ਆਏ ਤੇ ਕੰਮ ਲੱਭਣ ਲਈ ਉੱਥੇ ਖੜ ਜਾਂਦੇ ਵਿਚਾਰੇ ਸਵੇਰ ਤੋਂ ਲੈ ਕੇ। And it's unfortunate, it's sad to see that, but I don't know how to understand the mentality, you know, standing outside the Gurdwara or standing outside a chonk. It's like they actually think it's like back home. Like you're out to Nakodar chonk. But it works, yeah. And our people come there to pick them up as well. Yeah, it works. It works. So if it works, why change it? Yeah, fair enough. Right, but it can go wrong like it did. Yeah. So ਉੱਥੇ ਛਾਪਾ ਪਿਆ, ਅੱਜ ਸਵੇਰੇ ਗਿਆ ਸੀ ਮੱਥਾ ਟੇਕਣ ਤੇ ਉੱਥੇ ਤਾਂ ਇੱਕ ਵੀ ਬੰਦਾ ਨਹੀਂ ਖੜਾ ਦੱਸਿਆ। No, so it's not a trick. ਇੱਕ ਬੱਸ ਸਟਾਪ ਤੇ ਖੜਾ ਸੀ, ਉਹ ਵੀ ਦੌੜਾ ਭੱਜ ਗਿਆ ਗੱਡੀ ਖੜੀ ਹੋ ਕੇ ਦੇਖਦੇ। You know, so it's obviously had a big effect. ਮੇਰੀ ਬੇਨਤੀ ਇਹ ਆ ਸਾਡੇ ਭਰਾਵਾਂ ਨੂੰ ਕਿ ਉੱਥੇ ਜਗ੍ਹਾ 'ਚ ਨਾ ਇਕੱਠੇ ਖੜਿਆ ਕਰੋ ਕਿ ਇੱਕ ਜਗ੍ਹਾ 'ਚ ਜੇ ਤੁਸੀਂ ਕੰਮ ਦੀ ਤਲਾਸ਼ ਵਿੱਚ ਆ ਤੁਹਾਡੇ ਤੇ ਫਿਰ ਓਬਵੀਅਸਲੀ ਜਦੋਂ ਲੋਕਾਂ ਨੇ ਤੰਗ ਹੋਣਾ, ਲੋਕਲ ਕਮਿਊਨਿਟੀ ਇੱਦਾਂ ਲੋਕ ਇਕੱਠੇ ਦੇਖਣੇ ਆ, ਪੁਲਿਸ ਵਾਲਿਆਂ ਨੂੰ ਪਤਾ ਤਾਂ ਹੁੰਦਾ ਆ
ਕਿ ਕਿੱਦਾਂ ਖੜੇ ਫਿਰ ਉਹਨਾਂ ਨੇ ਖੀਰ ਦਾ ਦੇਰੀ ਹੁੰਦੀ ਆ ਫਿਰ ਉਹ ਚੱਕਣਾ ਹੀ ਆ ਤੁਹਾਨੂੰ ਸੋ ਇਹ ਜੇ ਤੁਸੀਂ ਕੰਮ ਲੱਭਣਾ ਤਾਂ ਜਿੱਦਾਂ ਬਾਕੀ ਲੱਭਦੇ ਉੱਦਾਂ ਲੱਭੋ ਇੱਕ ਜਗ੍ਹਾ ਖੜ ਕੇ ਸਵੇਰ ਨੂੰ 25-30 ਜਾਣੇ ਤੁਸੀਂ ਇੱਕ ਜਗ੍ਹਾ ਖੜੋਗੇ ਉਹ ਯੂ ਕੈਨ ਡਰਾਅ ਅਟੈਂਸ਼ਨ ਟੂ ਯੋਰਸੈਲਫ ਐਂਡ ਸੋ ਬਟ ਅੱਗੇ ਤਾਂ ਸੌਥਾ ਨਾਲ ਹੁੰਦੇ ਸੀ ਜ਼ਿਆਦਾ ਛਾਪੇ ਇਹ ਉਹਨਾਂ ਦਾ ਵੀ ਕਸੂਰ ਨਹੀਂ ਹੈ ਉਹ ਹੁਣ ਜਿਹੜੇ ਮਜਬੂਰ ਆ ਕੰਮ ਤੋਂ ਉਹਨਾਂ ਨੂੰ ਤਾਂ ਕਿਸੇ ਪਾਸੇ ਲੱਭਣਾ ਪੈਂਦਾ ਬਟ ਯੂ ਰਾਈਟ ਕਿ ਉੱਥੇ ਕਈ ਚਿਰ ਤੋਂ ਇਦਾਂ ਹੁੰਦੀ ਸੀ ਤੇ ਗੁਰਦੁਆਰੇ ਦੇ ਅੰਦਰ ਐਕਚੁਅਲੀ ਨੋਟਿਸ ਲੱਗਾ ਸੀਗਾ ਕਿ ਇੱਥੇ ਅਸੀਂ ਰੈਗੂਲਰ ਕੈਂਪ ਲਾਉਣੇ ਆ ਜਿਨ੍ਹਾਂ ਨੇ ਆਪਣੇ ਵੋਲੰਟਰੀ ਸਰੈਂਡਰ ਹੋਣਾ ਨਾ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੋਵੇ ਇਮੀਗ੍ਰੇਸ਼ਨ ਵਾਲੇ ਆਉਂਦੇ ਹਾਂ ਕਿ ਅਸੀਂ ਤੁਹਾਨੂੰ ਭੇਜਾਂਗੇ ਵਾਪਸ ਐਕਚੁਅਲੀ ਪਤਾ ਕੀ ਹੁੰਦਾ ਇਮੀਗ੍ਰੇਸ਼ਨ ਵਾਲੇ ਆਉਂਦੇ ਆ ਇਸ ਚੀਜ਼ ਦੇਖਣ ਲਈ ਕਿ ਓਵਰਸਟੇਅਰ ਫੜੀਏ ਜਿਹੜੇ ਲੋਕ ਜਾਣਾ ਚਾਹੁੰਦੇ ਉਹਨਾਂ ਨੂੰ ਭੇਜੀਏ ਮੁੜ ਕੇ ਤਾਂ ਕਿ ਅਸੀਂ ਪਬਲਿਕ ਨੂੰ ਦੱਸ ਸਕੀਏ ਅਸੀਂ ਇੰਨੇ ਬੰਦੇ ਭੇਜੇ ਆ ਆਪਣੇ ਬੰਦੇ ਪਤਾ ਕੀ ਸੋਚਦੇ ਨਹੀਂ ਉੱਥੇ ਤਾਂ ਇਮੀਗ੍ਰੇਸ਼ਨ ਵਾਲੇ ਆਉਂਦੇ ਗੁਰਦੁਆਰੇ ਬਹੁਤ ਇਨਫੋਰਮੇਸ਼ਨ ਦਿੰਦੇ ਬਹੁਤ ਹੈਲਪ ਕਰਦੇ ਸਾਡੀ ਹੈਲਪ ਕਰਨ ਆਉਂਦੇ ਆ ਮੈਂ ਕਿਹਾ ਹਾਂਜੀ ਜ਼ਰੂਰ ਤੁਹਾਡੀ ਹੈਲਪ ਕਰਨ ਆਉਂਦੇ ਆ ਹੈਲਪ ਹੋ ਗਈ ਹੁਣ ਉਹ ਹੋਮ ਆਫਿਸ ਦੀ ਵੈਬਸਾਈਟ ਨੇ ਲਿਖਿਆ ਕਹਿੰਦੇ ਗੁਰੂ ਘਰਾਂ ਦੇ ਥੈਂਕ ਯੂ ਥੈਂਕ ਟੂ ਦ ਗੁਰਦੁਆਰਾਸ they said thanks to you the gurdwaras we've sent home about 600 people this year so ਪਿੱਛੇ ਜੇ ਰੋਜ਼ਬੇਰੀ ਐਵਨਿਊ ਤੇ ਉਹਨਾਂ ਨੇ ਕੋਚ ਭੇਜੀ ਸੀਗੀ ਕਿ ਜਿਹਨਾਂ ਨੂੰ ਕੰਮ ਚਾਹੀਦਾ ਕੋਚ 'ਚ ਬਹਿ ਜਾਓ that's right and they took them straight to detention ਉਹ ਸਾਰੇ ਜਣੇ ਕੋਚ 'ਚ ਬਹਿ ਗਏ ਉਹ ਸਿੱਧੇ ਡਿਟੈਂਸ਼ਨ ਸੈਂਟਰ ਲੈ ਗਏ ਕਹਿੰਦਾ ਆ ਲਓ ਜੀ ਕੰਮ ਹਾਂਜੀ ਆ ਲਓ ਕੰਮ ਸੋ ਬੇਨਤੀ ਆ ਸਾਡੇ ਭਰਾਵਾਂ ਨੂੰ ਜਿਹੜੇ ਕੱਚੇ ਆ ਇੱਕ ਜਗ੍ਹਾ ਨਾ ਖੜਿਆ ਕਰੋ ਖਾਸ ਤੌਰ ਤੇ ਗੁਰੂ ਘਰਾਂ ਦੇ ਮੂਹਰੇ ਇੱਕ ਤਾਂ ਇੰਪ੍ਰੈਸ਼ਨ ਨਹੀਂ ਅੱਛਾ ਲੱਗਦਾ ਦੂਜੀ ਗੱਲ ਇਹ ਆ ਕਿ ਇਹ ਫਿਰ ਛਾਪੇ ਪੈਣੇ ਹੀ ਆ ਜਿੱਦਾਂ ਹੁੰਦਾ ਕਿਉਂਕਿ ਇਹ ਨੋਟਿਸ ਕਰਦੀ ਹੈ ਲੋਕਲ ਵੀ ਨਹੀਂ ਲਾਈਕ ਕਰਦੇ ਜੋ ਹੈਗੇ ਆ ਤਾਂ ਫਿਰ ਤੁਹਾਡੀ ਸ਼ਿਕਾਇਤ ਹੋਣੀ ਆ ਤਾਂ ਪੁਲਿਸ ਵਾਲਿਆਂ ਨੇ ਤਾਂ ਦੇਖਣਾ ਹੀ ਆ ਤਾਂ ਉਹਨਾਂ ਨੇ ਇਮੀਗ੍ਰੇਸ਼ਨ ਭੇਜਣੀ ਤਾਂ ਤੁਸੀਂ ਲਿਫਟ ਹੋਣਾ ਆ ਸੋ ਦੈਟਸ ਪਲੀਜ਼ ਬੀ ਅਵੇਅਰ ਆਫ ਦੈਟ ਇੱਕ ਹੋਰ ਮੈਸੇਜ ਆਇਆ ਰਿਗਾਰਡਿੰਗ ਜਸਟ ਬਿਫੋਰ ਵੀ ਗੋ ਇਨਟੂ ਇੰਡੀਆ ਤੁਹਾਨੂੰ ਚੇਤਾ ਅਸੀਂ ਪਿਛਲੇ ਸਾਲ ਜਦੋਂ ਗਏ ਸੀ ਐਸੀ ਟਾਈਮ ਸੀ ਮੇਰਾ ਖਿਆਲ ਅਸੀਂ ਜਦੋਂ ਗਏ ਸੀ ਇੰਡੀਆ ਤੇ ਅਸੀਂ ਉੱਥੇ ਯੂਨੀਕ ਹੋਮ ਗਏ ਸੀਗੇ ਤੇ ਇੱਕ ਮੈਸੇਜ ਆਇਆ ਕਿ ਭਾਜੀ can you tell us where in Jalandhar Unique Home is ਉਹਨਾਂ ਦਾ ਫੇਸਬੁੱਕ ਪੇਜ ਹੈਗਾ Unique Home for Girls ਫੇਸਬੁੱਕ ਪੇਜ ਆ ਉੱਥੇ ਜਾ ਕੇ ਲਾਈਕ ਕਰੋ ਉੱਥੇ ਸਾਰੇ ਐਡਰੈਸ ਡੀਟੇਲਸ ਫੋਨ ਨੰਬਰਸ all on there you remember last time ਰੁਪਿੰਦਰ ਆਈ ਸੀਗੀ and she told us about Unique Home and ਅਸੀਂ ਆ ਕੇ ਉੱਥੇ ਫਿਲਮ ਵੀ ਬਣਾਈ ਸੀਗੀ we gave our views and everything like that so ਉਹਦੇ ਵਿੱਚ we did a charity event as well ਰੁਪਿੰਦਰ ਹੋਣੀ organised and ਸਾਰਿਆਂ ਨੇ ਰਣਜੀਤ ਹੋਣਾ ਨੇ ਧਾਲੀਵਾਲ ਨੇ got together and organised it so it's very good but if ਜੇ ਤੁਸੀਂ ਉਹਨਾਂ ਦੀ ਡਿਟੇਲ ਚਾਹੁੰਦੇ ਆ ਤੇ ਤੁਸੀਂ ਉੱਥੇ ਜਾ ਕੇ ਉਹਨਾਂ ਦੇ ਫੇਸਬੁੱਕ ਪੇਜ ਤੇ ਜਾ ਕੇ ਲਾਈਕ ਕਰੋ ਉੱਥੇ ਸਾਰੇ ਐਡਰੈਸ ਹੈਗੇ ਆ ਐਂਡ ਦੇ ਵਿਲ ਗੈਟ ਬੈਕ ਟੂ ਯੂ ਉਹਨਾਂ ਨਾਲ ਕੰਟੈਕਟ ਕਰੋ ਵੈਰੀ ਅੱਛਾ ਕੋਜ਼ ਆ ਲੋਟ ਆਫ ਪੀਪਲ ਆਸਕ ਮੀ ਭਾਜੀ ਤੁਸੀਂ ਜਾ ਕੇ ਆਏ ਉਹ ਸਹੀ ਵੀ ਆ ਪੈਸੇ ਉਹਨਾਂ ਨੂੰ ਮਿਲਦੇ ਆ ਕਿ ਨਹੀਂ ਮੈਂ ਕਿਹਾ ਪਤਾ ਨਹੀਂ ਤੂੰ 2 ਪੈਣੀਆਂ ਦੇਣੀਆਂ ਵੀ ਜੇ ਨਹੀਂ ਤੂੰ ਪੁੱਛਦਾ ਤਾਂ ਇੱਦਾਂ ਜਿੱਦਾਂ ਗੋਪੀ ਚੰਦ ਜਸੂਸ ਹੁੰਦਾ ਹੈਂ ਮੈਂ ਕਿਹਾ ਪਹਿਲਾਂ ਉੱਥੇ ਜਾਇਆ ਉੱਥੇ ਆਪ ਅਸੀਂ ਵੀ ਉੱਥੇ ਹੀ ਗਏ ਸੀਗੇ ਐਂਡ ਉੱਥੇ ਤੁਸੀਂ ਆਪ ਜਾਇਓ ਉੱਥੇ ਦੇਖ ਆਓ ਕਿ ਉੱਥੇ ਕੀ ਹੁੰਦਾ ਕੀ ਨਹੀਂ ਸਭ ਤੋਂ ਵਧੀਆ ਚੈਰਿਟੀ ਮੇਰੇ ਖਿਆਲ ਨਾਲ ਲੋਕਲ ਬਿਜ਼ਨਸ ਵੀ ਜਿਹੜੇ ਇੰਡੀਆ ਦੇ ਆ ਉਹ ਵੀ ਕਾਫੀ ਉਹਨਾਂ ਦੀ ਮਦਦ ਕਰਦੇ ਆ you know they get a lot of support from people in India and people in India don't hand over money to charities easily it's not like the UK they auto ਸਾਰੇ ਕੁਝ ਪਰਖ ਕੇ ਕਰਦੇ but they've had a lot of support they've been featured on Amir Khan show as well Satyameva Jayate so it's it's a good charity to do well it's raised a lot of awareness last time we done a little event and Chris Gethin who actually helped out to raise awareness through him a lot of his clients who are Bollywood celebrities got to know what the event was about and they got to know what the cause was about and they were actually really gobsmacked that there's actually places like this in India that exist because sometimes people forget the need for these sort of charities and help for girls so it's really good talking about India ਅਸੀਂ ਵੀ ਹੁਣੇ ਇੰਡੀਆ ਤੋਂ ਆਏ ਹਾਂ Monday so we came back on Monday Bombay ਤੋਂ ਤੇ ਮੈਂ ਦੱਸਿਆ ਵੀ ਸੀਗਾ ਫਰਾਈਡੇ ਕਿ ਜੀ ਅਸੀਂ ਬੋਡੀ ਪਾਵਰ ਜੋ ਕਿ ਤੁਸੀਂ ਸ਼ੋਅ ਆਰਗੇਨਾਈਜ਼ ਕੀਤਾ ਉੱਥੇ ਬੋਡੀ ਬਿਲਡਿੰਗ ਦਾ ਤੇ ਹੈਲਥ ਐਂਡ ਫਿਟਨੈਸ ਦਾ ਇੰਡੀਆ ਦੇ ਵਿੱਚ ਬੰਬੇ 'ਚ ਜਿਹਦੇ ਵਿੱਚ ਕਾਫੀ ਭਰਵਾਂ ਹੰਗਾਰਾ ਮਿਲਿਆ ਤਾਂ ਉਹ ਅਸੀਂ ਸ਼ੋਅ ਕਰਾਂਗੇ ਸੋ ਵੀ ਐਡੀਟਿੰਗ ਦ ਫੁਟੇਜ ਆਫ ਦੈਟ ਐਂਡ we'll be showing that body power ਸਾਰਾ ਕੁਝ ਦਿਖਾਵਾਂਗੇ MATV ਤੇ and also throughout the year ਅਸੀਂ ਸੱਦਾਂਗੇ to nutritionists and people who are health and fitness instructors ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ health and fitness ਬਾਰੇ ਲੋਕਾਂ ਨੂੰ ਜਾਣਕਾਰੀ ਦੇਵਾਂਗੇ but it's something that I'm getting into ਮੇਰੀ ਹੁਣ ਤਾਂ ਬੈਕ ਦੁਖਦੀ ਆ ਬੈਕ ਤੋਂ ਪਹਿਲਾਂ ਦੁਖਣ ਤੋਂ ਪਹਿਲਾਂ I lost about 5-6 kilograms I'm quite proud of that I've never lost that usually you know not on purpose only when I've had the poo-poos as I said there but not on purpose I haven't lost it so I was into it now got out of it now I'm going to get back into it again but it feels good you know and when you lose weight and you look good so ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ and it's good what you're doing out there right ਹੁਣ ਗੱਲ ਕਰੀਏ ਇੰਡੀਆ ਦੀ ਪ੍ਰੋਪਰਟੀ ਦੀ ਇੰਡੀਆ ਦੀ ਪ੍ਰੋਪਰਟੀ ਦਾ ਕੀ ਹਾਲ ਚਾਲ ਹੈ ਅਸਲ ਹਾਲ ਤਾਂ ਥੋੜਾ ਜਿਹਾ ਮੰਦਾ ਆ ਇਸ ਵੇਲੇ ਵੈਸੇ ਇਫ ਯੂ ਲੁਕਿੰਗ ਟੂ ਸੈਲ ਕਿਉਂਕਿ ਇੰਡੀਆ ਦੇ ਵਿੱਚ ਹੁਣ ਜਿਹੜਾ ਇਲੈਕਸ਼ਨਾਂ ਦਾ ਟਾਈਮ ਆ
ਤੇ ਇਸ ਟਾਈਮ ਤੇ ਥੋੜੀਆਂ ਪ੍ਰਾਪਰਟੀਆਂ ਦਾ ਹਾਲ ਮਾੜਾ ਹੀ ਹੁੰਦਾ ਜਿਨ੍ਹਾਂ ਨੇ ਵੇਚਣੀਆਂ ਹੁੰਦੀਆਂ ਕਿ ਉਹ ਬਲੈਕ ਮਨੀ ਲੁਕਾਉਣੀ ਪੈਂਦੀ ਹੈ ਜਨਤਾ ਨੂੰ ਇਲੈਕਸ਼ਨ ਟਾਈਮ ਉਹਦੇ ਬਾਰੇ ਨਹੀਂ ਸਾਨੂੰ ਪਤਾ ਮੈਨੂੰ ਵੀ ਪਤਾ so there ਇਸ ਟਾਈਮ it's not a good time to sell at the moment it's not a good time to sell but ਜਿੱਦਾਂ ਕਈ ਲੋਕੀ ਹੁੰਦੇ ਜਿਨ੍ਹਾਂ ਦੇ ਸਿਲਸਿਲੇ ਚੱਲਦੇ ਰਹਿੰਦੇ ਪ੍ਰਾਪਰਟੀਆਂ ਬਾਰੇ ਉਹਦੇ ਬਾਰੇ ਅਸੀਂ ਤੁਹਾਨੂੰ ਥੋੜਾ ਜਿਹਾ ਦੱਸਦੇ ਹਾਂ ਪਰ ਪਹਿਲਾਂ ਇੱਕ ਦੋ ਜਿਹੜੇ ਸਵਾਲ ਸਾਨੂੰ ਜਿਹੜੇ ਲੋਕੀ ਆਮ ਤੌਰ ਤੇ ਪੁੱਛਦੇ ਹੁੰਦੇ ਆ ਕਿ ਜਿਹੜੇ ਬੰਦੇ people PIO ਨਹੀਂ ਹੈਗੇ if they're not a person of Indian origin ਜਾਂ ਇੰਡੀਅਨ ਨਹੀਂ ਹੈਗੇ ਉਹ ਇੰਡੀਆ ਪ੍ਰਾਪਰਟੀ ਜਿਹਨਾਂ ਕੋ OCI ਜਾਂ PIO ਹੈ ਨਹੀਂ ਹਾਂ ਬਿਲਕੁਲ ਜਾਂ ਉਹਨਾਂ ਦੇ ਮਾਪੇ ਵੀ ਇੰਡੀਆ ਤੋਂ ਨਹੀਂ ਸੀਗੇ ਉਹ ਇੰਡੀਆ ਪ੍ਰਾਪਰਟੀ ਲੈ ਸਕਦੇ ਜਾਂ ਨਹੀਂ The answer to the question is ਲੈ ਸਕਦੇ ਆ but it's only on lease 5 ਸਾਲ ਦੀ lease 5 years or less on a lease they can't buy something freehold no you have to be a person of Indian origin for that but you can do that here okay if you're a foreigner you can buy property here freehold but you can't do it in India no fair enough you can't do that so the answer to the question is lease ਤੇ ਲੈ ਸਕਦੇ ਆ there's a lot of foreigners who want to take property in India for business purposes or for whatever reason. For them, the 5-year lease is perfect. Yeah, but you know they can take a residential property on a lease for 5 years or less because people will taking holiday homes in Goa and places like that. Okay. So that's how that works. Okay, so that's how Goria got holiday homes in Goa and stuff like that. It's usually on a lease. They've got it on a 5-year lease. Okay, I didn't know but that. You can put. You thought they bought it outright? I would have thought. Lease ਤੇ ਹੁੰਦਾ. The other thing is about ਜਿਹੜੇ ਆਪਣੇ NRI ਹੈ ਕਹਿੰਦੇ ਕਿ ਅਸੀਂ ਪ੍ਰਾਪਰਟੀ ਇੰਡੀਆ ਨਵੀਂ ਪ੍ਰਾਪਰਟੀ ਖਰੀਦਣੀ ਹੈ ਫਲੈਟ ਬਣਦੇ ਆ ਅਸੀਂ ਲੋਨ ਸਾਨੂੰ ਇੰਡੀਆ ਤੋਂ ਮਿਲ ਸਕਦਾ The answer to the question is yes. India ਲੋਨ ਮਿਲਦੇ ਆ. There's a lot of banks out there that are good. ਕਈ ਬੈਂਕਾਂ ਇਦਾਂ ਦੀਆਂ ਵੀ ਕਿ ਤੁਸੀਂ ਇੱਥੋਂ ਹੀ ਪ੍ਰੋਸੈਸ ਸ਼ੁਰੂ ਕਰ ਸਕਦੇ ਹੋ. Listen. ਮੈਂ ਤੈਨੂੰ ਲੋਨ ਦੀ ਗੱਲ ਦੱਸਦਾ ਹੁਣ ਤੂੰ ਲੋਨ ਦੀ ਗੱਲ ਕਰਦਾ ਕੁਝ ਸਾਲ ਪਹਿਲਾਂ ਮੈਂ ਆਪਣੇ ਬੈਂਕ ਕੋ ਗਿਆ ਸੀ ਇੰਡੀਆ 'ਚ ਤਾਂ ਮੈਂ ਕਿਹਾ ਸੀ ਮੈਨੂੰ ਜੀ ਲੋਨ ਚਾਹੀਦਾ ਹਾਂਜੀ ਭੰਗਲ ਸਾਹਿਬ ਦੱਸੋ ਕਿੰਨਾ ਚਾਹੀਦਾ ਲੋਨ ਮੈਂ ਕਿਹਾ ਜੀ 35 ਲੱਖ ਦਾ ਲੋਨ ਚਾਹੀਦਾ ਕਹਿੰਦੇ ਠੀਕ ਹੈ ਜੀ ਕਹਿੰਦੀ ਲੋਨ ਤੁਹਾਨੂੰ ਦੇ ਦਿੰਦੇ ਹਾਂ ਮੈਂ ਕਿਹਾ ਬਸ ਗੁੱਡ ਨੇ ਕਹਿੰਦੇ ਜੀ ਸਿਕਿਉਰਿਟੀ ਰੱਖਣੀ ਪੈਣੀ ਤੁਹਾਨੂੰ ਮੈਂ ਕਿਹਾ ਕਿੰਨੀ ਕਹਿੰਦੇ 35 ਲੱਖ ਮੈਂ ਕਿਹਾ 35 ਲੱਖ ਦੇ ਲੋਨ ਲਈ 35 ਲੱਖ ਦੀ ਸਿਕਿਉਰਿਟੀ ਰੱਖਣ ਜੀ ਮੇਰੇ ਕੋਲ 35 ਲੱਖ ਹੁੰਦੇ ਮੈਂ ਤੁਹਾਨੂੰ ਲੋਨ ਕਾਹਲੀ ਮੰਗਣੇ ਆ ਯਾਰ ਇਹ ਦੇ ਉਹ ਚੱਲੀ ਮੈਂ Yeah, we'll lend you the money, but you just got to give us that much money as security for it. I thought, hold on, what type of loan is this? Only in India can you have it's called a DISI loan. What it is, ਉਹ actually ਹੈ ਨਾ ਥੋੜਾ ਜਿਹਾ ਮਿਸਅੰਡਰਸਟੈਂਡ ਹੋ ਗਿਆ ਹੋਣਾ ਤੁਹਾਨੂੰ ਉਹਦੇ ਵਿੱਚ ਇਹ ਹੁੰਦਾ ਕਿ ਜਿੱਦਾਂ ਫਰਜ਼ ਕਰੋ ਤੁਹਾਡੇ ਕੋਲ ਕੋਈ ਪ੍ਰਾਪਰਟੀ ਆ ਜਿਹਦੇ ਤੇ ਲੋਨ ਨਹੀਂ ਹੈਗਾ ਐਂਡ ਉਹਦੀ ਕੀਮਤ 35 ਲੱਖ ਜਾਂ ਜ਼ਿਆਦਾ ਆ ਉਹ ਉਸ ਚੀਜ਼ ਨੂੰ ਸਿਕਿਉਰਿਟੀ ਰੱਖ ਲੈਂਦੇ ਆ ਭਾਈ ਉਹ ਤਾਂ ਕਹਿੰਦੇ ਸੀ ਨਗਦ ਦੇ ਚਲੋ ਫਿਲਹਾਲ ਤਾਂ ਅਸੀਂ ਲੋਨ ਲੈ ਕੇ ਆਉਂਦੇ ਹਾਂ ਤੇ ਅਸੀਂ ਤੁਹਾਨੂੰ ਸਵਾਗਤ ਹੈ ਜੀ ਗੱਲ ਸਾਡੀ ਹੋ ਰਹੀ ਹੈ ਪ੍ਰਾਪਰਟੀ ਬਾਰੇ ਐਂਡ ਪ੍ਰਾਪਰਟੀ ਇੰਡੀਆ ਬਾਰੇ ਗੱਲ ਕਰ ਰਹੇ ਸੀਗੇ ਮਿਸਟਰ ਜੈਗ ਚੀਮਾ ਆਏ ਹੋਏ ਆ ਸੋ ਚੀਮਾ ਸਾਹਿਬ ਅਸੀਂ ਬ੍ਰੇਕ ਤੋਂ ਪਹਿਲਾਂ ਕਰ ਰਹੇ ਸੀ ਗੱਲ ਇੰਡੀਆ ਦੀ ਪ੍ਰਾਪਰਟੀ ਬਾਰੇ ਕਿ ਜੀ ਇਸ ਵੇਲੇ ਇਟਸ ਨਾਟ ਅ ਗੁੱਡ ਟਾਈਮ ਟੂ ਸੈਲ ਰੀਅਲੀ ਐਂਡ ਲੋਨਸ ਬਾਰੇ ਗੱਲ ਕਰ ਰਹੇ ਸੀ ਤੇ ਉਹ ਅਸੀਂ ਰਿਜ਼ਿਊਮ ਕਰੀਏ ਸੋ ਜਿਹਨ ਪ੍ਰਾਪਰਟੀ ਖਰੀਦਣੀ ਹੋਵੇ ਉਹਦੇ ਲਈ ਮਾਰਕੀਟ ਕਿੱਦਾਂ ਹੀ ਖਰੀਦਣ ਵਾਲਿਆਂ ਦੀ ਮਾਰਕੀਟ ਠੀਕ ਆ ਜਿੱਦਾਂ ਹੁਣ ਇਸ ਵੇਲੇ ਪ੍ਰਾਪਰਟੀ ਦੀਆਂ ਕੀਮਤਾਂ ਹੁਣ ਥੋੜ੍ਹੀਆਂ ਥੱਲੇ ਆਈਆਂ ਹੋਈਆਂ ਇੰਡੀਆ ਤੇ ਜਿਨ੍ਹਾਂ ਨੇ ਖਰੀਦਣੀ ਉਹਨਾਂ ਲਈ ਗੁੱਡ ਆ ਬਟ ਜਿੱਦਾਂ ਤੁਹਾਨੂੰ ਪ੍ਰਾਪਰਟੀ ਟੈਕਸ ਬਾਰੇ ਪਹਿਲਾਂ ਦੱਸਿਆ ਸੀ ਵਿਚ ਇਜ਼ ਸਟਿਲ ਅ ਲਿਟਲ ਬਿਟ ਅਨਕਲੀਅਰ ਉਹਦੇ ਬਾਰੇ ਜ਼ਿਆਦਾ ਗੱਲ ਨਹੀਂ ਹਾਲੇ ਕਰਾਂਗੇ ਬਟ ਉਹਦੇ ਕਰਕੇ ਲੋਕੀ ਹੁਣ ਜਿਹੜੇ ਖਰੀਦ ਕੇ ਖਾਲੀ ਛੱਡਦੇ ਹੁੰਦੇ ਸੀਗੇ ਉਹਨਾਂ ਨੂੰ ਫਾਇਦਾ ਨਹੀਂ ਕੋਈ ਇੰਨਾ ਜ਼ਿਆਦਾ ਹੈਗਾ ਕਿਉਂਕਿ ਟੈਕਸ ਪੈਂਦਾ ਖਾਲੀ ਤੇ ਵੀ ਟੈਕਸ ਪੈਣ ਲੱਗ ਪਿਆ ਬਿਲਕੁਲ ਸੋ ਜੇ ਖਰੀਦਣੀ ਚਾਹੁੰਦੇ ਪ੍ਰਾਪਰਟੀ ਇਸ ਵੇਲੇ ਹੁਣ ਟਾਈਮ ਠੀਕ ਹੈਗਾ ਖਰੀਦਣ ਨੂੰ ਬਟ ਮੇਨ ਚੀਜ਼ ਜਿਹੜੀ ਲੋਕੀ ਪੁੱਛਦੇ ਹੁੰਦੇ ਕਿ ਜੇ ਅਸੀਂ ਪ੍ਰਾਪਰਟੀ ਲੈ ਕੇ ਉਹਨੂੰ ਬਣਾ ਕੇ ਅਸੀਂ ਇੰਡੀਆ ਵੇਚਦੇ ਹਾਂ ਉਹ ਅਸੀਂ ਪੈਸੇ ਵਾਪਸ ਲਿਆ ਸਕਦੇ ਹਾਂ ਇੰਗਲੈਂਡ ਨੂੰ ਜਾਂ ਨਹੀਂ ਤਾਂ ਉਹਦੇ ਵਿੱਚ ਸਵਾਲ ਇਹ ਹੈ ਕਿ ਹਾਂ ਲਿਆ ਸਕਦੇ ਪੈਸੇ ਵਾਪਸ ਪਰ ਤੁਹਾਨੂੰ ਪ੍ਰੂਵ ਕਰਨਾ ਪੈਂਦਾ ਕਿ ਪਹਿਲਾਂ ਜਿਹੜੇ ਪੈਸੇ ਦੇ ਨਾਲ ਖਰੀਦੀ ਸੀ ਪ੍ਰਾਪਰਟੀ ਉਹ ਕਿੱਥੋਂ ਆਏ ਸੀਗੇ ਸੋ ਯੂ ਹੈਵ ਟੂ obviously if you sent the money from the UK you have to prove you sent it you have to prove you sent it in ek number that's right you can't say ਮੈਂ ਬਿੱਲਾ ਬਲੈਕ ਹੀ ਕੋਲ ਭੇਜੇ ਸੀਗੇ 4 ਲੱਖ ਪਾਉਂਡ unfortunately not damn and then ਜਦੋਂ ਤੁਸੀਂ ਵੇਚਦੇ ਵੀ ਆ ਵੇਚਣ ਤੋਂ ਪਹਿਲਾਂ ਤੁਹਾਡਾ ਜਿਹੜਾ CA ਹੁੰਦਾ ਅਕਾਊਂਟੈਂਟ ਉਹ ਤੁਹਾਡੇ ਲਈ ਸਰਟੀਫਿਕੇਟ ਪ੍ਰੋਡਿਊਸ ਕਰਦਾ ਜਿਹਦੇ ਤੇ ਤੁਹਾਡਾ ਟੈਕਸ ਲਾਇਬਿਲਿਟੀ ਵਰਕਆਊਟ ਹੁੰਦਾ ਟੈਕਸ ਵੀ ਦੇਣਾ ਪੈਂਦਾ ਉਹਦੇ ਤੇ ਫਿਰ ਉਹ ਸਰਟੀਫਿਕੇਟ ਤੁਸੀਂ ਬੈਂਕ ਨੂੰ ਦੇ ਕੇ ਲਿਸਨ ਇਹ ਲੋਕਾਂ ਨੇ ਸੁਣਨਾ ਨਹੀਂ ਲੋਕ ਚਾਹੁੰਦੇ ਆ ਕਿ ਹਾਂ ਉੱਥੇ ਪੈਸੇ ਬਣਾਈਏ ਉਹ ਪੈਸੇ ਸੀ ਇੱਥੇ ਲਿਆਈ ਪਰ ਟੈਕਸ ਨਾ ਦੇਣਾ ਪਵੇ ਏਦਾਂ ਨਹੀਂ ਜੱਗੇ ਟੈਕਸ ਨਹੀਂ ਦੇਣਾ ਅਸੀਂ ਏਦਾਂ ਦੀ ਕੋਈ ਸਕੀਮ ਨਹੀਂ ਹੈਗੀ ਜਿੱਥੇ ਟੈਕਸ ਨਹੀਂ ਦੇਣਾ ਜੇ ਲੱਭੀ ਨਾ ਭਾਜੀ ਮੈਨੂੰ ਵੀ ਦੱਸ ਦੇ ਏਦਾਂ ਦੀ ਸਕੀਮ ਹੈ ਨਹੀਂ ਬਟ ਯੂ ਹੈਵ ਟੂ ਗੈਟ ਅਪਰੂਵਲ ਫਰਮ ਦੀ RBI before you can practice because there's a certain amount of money if it's over a certain amount you have to get approval from the Reserve Bank of India any amount you have to get if it's a proceeds of sale you have to get approval before you can actually transfer that money outside of the country headache
ਜੇ ਤਾਂ ਭਾਜੀ ਪੈਸੇ ਬਣਾਉਣੇ ਉੱਥੇ ਫਿਰ ਤਾਂ ਇਦਾਂ ਹੀ ਹੋਣੀ ਆ ਹਾਂ ਫਿਰ ਗਵਰਨਮੈਂਟ ਨੂੰ ਵੀ ਹਿੱਸਾ ਦੇਣਾ ਪੈਣਾ and taxes can't be low on that, it must be quite high ਨਾ well accountant ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਵਧੀਆ ਤੁਹਾਡਾ accountant ਆ ਇੰਡੀਆ 'ਚ ਤਾਂ ਮਿਲ ਜਾਂਦਾ ਵਧੀਆ ਤੋਂ ਵਧੀਆ ਐਗਜ਼ੈਕਟਲੀ ਤੇ ਨੈਕਸਟ ਚੀਜ਼ ਫਿਰ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਜਿਹੜੇ ਆਪਣੀ NRI ਬੇਸ ਵਾਲਾ ਪ੍ਰੋਜੈਕਟ ਸੀਗਾ ਜਿਹੜਾ which is quite an exciting stage at the moment ਇਹਦੇ ਵਿੱਚ ਸਾਨੂੰ ਕਾਫੀ ਟਾਈਮ ਲੱਗਾ ਕਿਉਂਕਿ ਅਸੀਂ ਆਪਣੀ ਟੀਮ ਡਿਵੈਲਪ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਜਿਹੜੀ ਰਿਲਾਇਬਲ ਹੋਵੇ ਬਿਕਾਜ਼ ਜਿੱਦਾਂ ਤੁਹਾਨੂੰ ਪਤਾ ਕਿ ਇਹ ਅਸੀਂ ਕਮਿਊਨਿਟੀ ਦੀ ਸਰਵਿਸ ਵਾਸਤੇ ਹੀ ਅਸੀਂ ਇਹ ਵੈਬਸਾਈਟ ਸਟਾਰਟ ਕੀਤੀ ਆ it's not actually to make any it's not a money making operation or anything so ਜਿੱਦਾਂ ਪ੍ਰੋਪਰਟੀਆਂ ਵੇਚਣ ਦੀ ਗੱਲ ਹੋਈ ਸੀਗੀ ਅਸੀਂ ਸਾਡੇ ਕੋਲ ਕਾਫੀ ਰਿਕੁਐਸਟਾਂ ਆਉਂਦੀਆਂ ਸੀਗੀਆਂ ਪ੍ਰੋਪਰਟੀ ਵੇਚਣ ਲਈ ਬਟ ਅਨਫੋਰਚੂਨੇਟਲੀ ਸਾਡੀ ਟੀਮ ਜਿਹੜੀ ਇੰਡੀਆ 2-4 ਬੰਦੇ ਜਿਹੜੇ ਸੀਗੇ ਜਦੋਂ ਇੱਥੇ ਰਿਕੁਐਸਟਾਂ ਆਉਂਦੀਆਂ ਉਹ ਤਾਂ ਜਲੰਧਰੋਂ ਨਿਕਲਣ ਨੂੰ ਨਹੀਂ ਉਹਨਾਂ ਦਾ ਟਾਈਮ ਮਿਲਦਾ ਸੀ ਸਾਡੇ ਕੋਲ ਰਿਕੁਐਸਟਾਂ ਆਉਂਦੀਆਂ ਸੀਗੀਆਂ ਫਿਰੋਜ਼ਪੁਰ ਤੋਂ ਗੁਰਦਾਸਪੁਰ ਤੋਂ ਮੋਗੇ ਤੋਂ ਉਹ ਇੱਕ ਦਿਹਾੜੀ ਭਾਜੀ 2 ਮਰਲੇ ਅੰਮ੍ਰਿਤਸਰ ਉੱਥੇ ਜਾ ਕੇ ਤੁਸੀਂ ਦੇਖਿਆ ਮੰਜੇ ਡਾਉਣ ਜੋਗੀ ਜਾਵਾ ਸਾਡਾ ਜਿਹੜਾ ਫੈਸਿਲਿਟੀ ਸੀ ਇਦਾਂ ਸੀਗੀ ਕਿ ਅਸੀਂ ਪ੍ਰੋਪਰਟੀ ਦੇਖ ਕੇ ਫਿਰ ਅਸੀਂ ਉਹਨੂੰ ਵੇਚਣ ਦੀ ਕੋਸ਼ਿਸ਼ ਕਰਦੇ ਸੀਗੇ ਸੋ ਇੰਨਾ ਰੇਡੀਅਸ ਸਾਡੇ ਕੋਲ ਕਵਰ ਨਹੀਂ ਸੀ ਹੁੰਦਾ ਫਿਰ ਅਸੀਂ ਡਿਸਾਈਡ ਕੀਤਾ ਸੀਗਾ ਕਿ ਅਸੀਂ ਇਦਾਂ ਦਾ ਸਿਸਟਮ ਪੈਦਾ ਕਰਾਂਗੇ ਜਿਹਦੇ ਵਿੱਚ ਤੁਹਾਡੀ ਪ੍ਰੋਪਰਟੀ ਤੁਹਾਡੇ ਲਈ ਫ੍ਰੀ ਆਫ ਕਾਸਟ ਅਸੀਂ ਐਡਵਰਟਾਈਜ਼ਮੈਂਟ ਕਰਨੀ ਸ਼ੁਰੂ ਕਰਾਂਗੇ ਫॉर ਨਾਓ ਤੇ ਉਹਦੇ ਤੇ ਤੁਸੀਂ ਸਾਨੂੰ ਇਨਫੋਰਮੇਸ਼ਨ ਦੇਣੀ ਹੈ ਤੇ ਬਾਇਰ ਜਿਹੜਾ ਆ ਉਹ ਤੁਹਾਡੇ ਨਾਲ ਅਸੀਂ ਡਾਇਰੈਕਟਲੀ ਇਨ ਟੱਚ ਕਰ ਦੇਣਾ ਯਾਨੀ ਕਿ ਤੁਹਾਡੀ ਏਜੰਸੀ ਫੀਸ ਵੀ ਨਹੀਂ ਲੱਗਣੀ ਜਿਹੜਾ ਬ੍ਰੋਕਰ ਦੇ ਪੈਸੇ ਲੱਗਦੇ ਐਗਜ਼ੈਕਟਲੀ ਹੁਣ ਇਹਦੇ ਵਿੱਚ ਉੱਥੇ ਇੰਡੀਆ ਦੇ ਵਿੱਚ ਜਿਹੜੇ ਪ੍ਰੋਪਰਟੀ ਡੀਲਰ ਆ ਉਹ ਕਾਫੀ ਸਾਡੇ ਨਾਲ ਨਾਰਾਜ਼ ਹੋ ਗਏ ਕਹਿੰਦੇ ਕਿ ਭਾਜੀ ਤੁਸੀਂ ਤਾਂ ਸਾਡੀ ਰੋਜੀ ਰੋਟੀ ਨੂੰ ਰੱਖ ਬਟ ਪ੍ਰੋਬਲਮ ਇਹ ਸੀ ਕਿ ਲੋਕਾਂ ਤੋਂ ਇੱਕ ਤਾਂ ਉਹ 2-3% ਵੇਚਣ ਵਾਲੇ ਤੋਂ ਲੈ ਲੈਂਦੇ ਸੀਗੇ ਤੇ ਖਰੀਦਣ ਵਾਲੇ ਤੋਂ ਲੈ ਲੈਂਦੇ ਸੀ ਪਲੱਸ ਵਿੱਚੋਂ they can get it from both ways but not just that ਜੇ ਤੇਰੀ ਪ੍ਰੋਪਰਟੀ ਆ ਮੈਂ 10 ਲੱਖ ਦੀ ਵੇਚੀ ਆ ਤਾਂ ਖਰੀਦਣ ਨਾਲ ਤੇਰੇ ਨਾਲ 10 ਲੱਖ ਦਾ ਸੌਦਾ ਕੀਤਾ ਤਾਂ 2% ਵੀ ਲੈਣੇ ਤੇਰੇ ਤੋਂ ਇੱਧਰ ਮੈਂ 15 ਲੱਖ ਦੀ ਵੇਚ ਦੇਣੀ ਆ ਅੱਛਾ ਤਾਂ ਉੱਪਰਲੇ ਪੈਸੇ ਉਦਾਂ ਰੱਖ ਲੈਣੇ ਤਾਂ 2% ਇਹ ਤੋਂ ਵੀ ਲੈ ਲੈਣਾ ਸੂਤ ਹੀ ਹੈ ਫਿਰ ਬਿਆਨਾ ਕਰਕੇ ਮੈਂ ਆਪਣੇ 2% 5 ਲੱਖ ਤਾਂ ਜਣਾ ਖਾਣਾ ਪ੍ਰੋਪਰਟੀ ਡੀਲਰ ਬਣਿਆ ਫਿਰਦਾ ਹੈ ਐਗਜ਼ੈਕਟਲੀ ਸੋ ਇਹ ਕੰਮ ਜਿੱਦਾਂ ਅਲਟੀਮੇਟਲੀ ਲੂਜ਼ਰ ਦੋਨੇ ਖਰੀਦਣ ਵਾਲੇ ਤੇ ਵੇਚਣ ਵਾਲੇ ਸੀ ਕਿਉਂਕਿ ਉਹਨਾਂ ਨੇ ਕਾਫੀ ਵੱਡੀ ਰਕਮ ਵਿੱਚੋਂ ਗੱਭਿਓ ਉਦਾਂ ਹੀ ਉਹਨਾਂ ਦੀ ਉੜ ਗਈ ਵੇਚਣ ਵਾਲੇ ਨੇ ਵਿਚਾਰਿਆਂ ਨੇ ਕਹਿਣਾ ਕਿ ਸਾਨੂੰ ਜੇ ਪਤਾ 5 ਲੱਖ ਮਰ ਗਿਆ ਐਗਜ਼ੈਕਟਲੀ ਉਤੋਂ % ਵੀ ਦਿੱਤੇ ਉਹਨਾਂ ਨੇ ਸੋ ਇਹ ਜਿਹੜੀ ਅਸੀਂ NRI ਬੇਸ ਜਿਹੜੀ ਵੈਬਸਾਈਟ ਸ਼ੁਰੂ ਕੀਤੀ ਸੀ ਇਹਦੇ ਤੇ ਇੱਕ ਪ੍ਰੋਪਰਟੀ ਸੈਕਸ਼ਨ ਆ ਜਿਹਦੇ ਵਿੱਚ ਤੁਸੀਂ ਸਾਨੂੰ ਆਪਣੀ ਪ੍ਰੋਪਰਟੀ ਦੇ ਡੀਟੇਲ ਭੇਜਣੇ ਆ ਤੇ ਉਹ ਪ੍ਰੋਪਰਟੀ ਦੇ ਡੀਟੇਲ ਅਸੀਂ ਆਪ ਚੈੱਕ ਕਰਨੇ ਤੁਹਾਨੂੰ ਦੇਖਣਾ ਪੈਣਾ ਕਿ ਰਜਿਸਟਰੀ ਤੁਹਾਡੇ ਨਾਲ ਹੈ ਜਾਂ ਨਹੀਂ ID ਅਸੀਂ ਚੈੱਕ ਕਰੀ ਦੀ ਕਿ ਜਣੇ ਖਣੇ ਦੀ ਪ੍ਰੋਪਰਟੀ ਅਸੀਂ ਲਾਈ ਦੀ ਨਹੀਂ ਨਾ ਅਸੀਂ ਕਿਸੇ ਪ੍ਰੋਪਰਟੀ ਡੀਲਰ ਤੋਂ ਪ੍ਰੋਪਰਟੀ ਲੈ ਕੇ ਉੱਥੇ ਲਾਈ ਦੀ ਆ ਠੀਕ ਹੈ ਤੁਹਾਡੇ ਓਨਰ ਦੇ ਨਾਂ ਤੇ ਓਨਰ ਦੇ ਡੀਟੇਲ ਤੇ ਅਸੀਂ ਪ੍ਰੋਪਰਟੀ ਫੋਰ ਸੇਲ ਲਾਈ ਦੀ ਹੈ ਖਰੀਦਣ ਵਾਲਾ ਬੰਦਾ ਉੱਤੇ ਦੇਖ ਕੇ ਸਾਨੂੰ ਈਮੇਲ ਆਉਂਦੀ ਹੈ ਅਸੀਂ ਫਿਰ ਉਹਨਾਂ ਦੇ ਡੀਟੇਲ ਵੇਚਣ ਵਾਲੇ ਨੂੰ ਦੇ ਦਿੰਦੇ ਡਾਇਰੈਕਟਲੀ ਦੈਟਸ ਇਟ ਆਮਨੋ ਸਾਹਮਣੇ ਉਹਨਾਂ ਦੀ ਗੱਲ ਹੋ ਜਾਂਦੀ ਹੈ ਜੇ ਸੌਦਾ ਹੁੰਦਾ ਜਾਂ ਨਹੀਂ ਹੁੰਦਾ ਉਹਨਾਂ ਦੀ ਆਪ ਦੀ ਮਰਜ਼ੀ ਹੈ ਜੇ ਫਿਰ ਤੁਹਾਨੂੰ ਅਸਿਸਟੈਂਸ ਦੀ ਲੋੜ ਆ ਅਸੀਂ ਤੁਹਾਨੂੰ ਐਡਵੋਕੇਟ ਵੀ ਦੇ ਸਕਦੇ ਹਾਂ ਤਹਿਸੀਲਦਾਰਾਂ ਦੇ ਡੀਟੇਲ ਵੀ ਦੇ ਸਕਦੇ ਹਾਂ ਆਪਣੇ ਪਟਵਾਰੀਆਂ ਦੇ ਡੀਟੇਲ ਵੀ ਦੇ ਸਕਦੇ ਸੋ ਸਿਸਟਮ ਕਾਫੀ ਵਧੀਆ ਬਣ ਗਿਆ but also one other thing ਸਾਡੀ ਇਮੀਗ੍ਰੇਸ਼ਨ ਜੋ ਲੇਟੈਸਟ ਨਿਊਜ਼ ਹੁੰਦੀ ਆ ਸਾਰੀ ਖਬਰਾਂ ਉੱਥੇ ਹੁੰਦੀਆਂ NRI ਬੇਸ ਤੇ ਜੋ ਵੀ ਲੇਟੈਸਟ ਦੁਨੀਆ 'ਚ ਇਮੀਗ੍ਰੇਸ਼ਨ ਦੀ ਖਬਰਾਂ ਹੋ ਰਹੀਆਂ ਐਂਡ ਅਦਰ ਨਿਊਜ਼ ਰਿਲੇਟਡ ਟੂ NRIs but it's not an immigration help point so ਜੇ ਤੁਸੀਂ ਸਵਾਲ ਬਹੁਤ ਲੋਕ ਪੁੱਛਦੇ immigration it's not a free advice center because I ain't got time to sit there and answer the questions but we do put general questions and answers on there. Exactly. So I've done a lot of questions and answers on there, general, and also for England, also for Canada as well. We've got Raj who done it for Canada for us. Exactly. So property section ਹੈਗਾ ਆ ਇਹਦੇ ਤੇ advice ਵੀ ਹੈਗੀ ਆ we put generally questions and answers about property. ਜੇ ਕੋਈ ਤੁਹਾਡਾ ਸਵਾਲ ਵੀ property related ਜਾਂ immigration related ਹੋਵੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਆ ਤੇ ਅਸੀਂ ਉਹਦੇ ਤੇ ਸਿਲੈਕਟਡ ਸਵਾਲ ਜਵਾਬ ਜਿਹੜੇ ਹੁੰਦੇ ਆ ਅਗਰ ਜੈਨਰਿਕ ਆ ਸਾਰਿਆਂ ਨੂੰ ਉਹਦਾ ਫਾਇਦਾ ਹੋ ਸਕਦਾ ਫਿਰ ਅਸੀਂ ਉਹਦੇ ਸਵਾਲ ਵੀ ਤਾਂ ਉਹ ਜਵਾਬ ਵੀ ਉੱਤੇ ਪਬਲਿਸ਼ ਕਰਦੇ ਆ ਸੋ ਦੈਟਸ ਰਿਸੀਵਿੰਗ ਇਨਕ੍ਰੈਡੀਬਲ ਰਿਸਪੌਂਸ ਇਨ ਟਰਮਸ ਆਫ ਟ੍ਰੈਫਿਕ ਬਟ ਪ੍ਰੋਪਰਟੀ ਰਿਲੇਟਡ ਮੈਟਰ ਜਿਹੜੇ ਹਾਲੇ ਵੀ ਕਈ ਲੋਕ ਇਦਾਂ ਦੇ ਆ ਜਿਹੜੇ ਸਾਨੂੰ ਸਾਡੀ ਰਿਕੁਆਇਰਮੈਂਟ ਦੇ ਮੁਤਾਬਕ ਸਾਨੂੰ ਇਨਫੋਰਮੇਸ਼ਨ ਦਿੰਦੇ ਨਹੀਂ ਸੋ ਅਸੀਂ ਉਹਨਾਂ ਦੀ ਪ੍ਰੋਪਰਟੀ ਲਿਸਟ ਨਹੀਂ ਕਰਦੇ ਜੇ ਸਾਨੂੰ ਫੋਟੋਆਂ ਮਿਲਣ ਉਹਦਾ ਫਲੋਰ ਪਲਾਨ ਜਾਂ ਤੁਹਾਡੀ ਰਜਿਸਟਰੀ ਮਿਲਣ
ਇਦਾਂ ਦੀਆਂ ਚੀਜ਼ਾਂ ਮਿਲ ਕੇ ਫੇਰ ਹੀ ਅਸੀਂ ਤੁਹਾਡੀ ਪ੍ਰਾਪਰਟੀ ਐਡਵਰਟਾਈਜ਼ ਕਰਾਂਗੇ ਉੱਦਾਂ ਨਹੀਂ ਤਾਂ ਸਾਨੂੰ ਕੀ ਪਤਾ ਕਿ ਤੁਹਾਡੀ ਪ੍ਰਾਪਰਟੀ ਹੈ ਵੀ ਜਾਂ ਨਹੀਂ ਇਮੀਗ੍ਰੇਸ਼ਨ ਦਾ ਸੈਕਸ਼ਨ ਜਿਹੜਾ ਕੈਨੇਡਾ USA ਇੰਗਲੈਂਡ ਸਾਰੀਆਂ ਖਬਰਾਂ ਉਹਦੇ ਤੇ ਆਉਂਦੀਆਂ ਇੱਕ ਸਾਡੇ ਜੋ ਸਾਡੇ ਕਾਫੀ ਅਜ਼ੀਜ਼ ਆ ਪੰਜਾਬ ਸਪੈਕਟਰਮ ਉਹਨਾਂ ਦੇ ਸਾਨੂੰ ਕਾਫੀ ਉਹ ਇਨਫੋਰਮੇਸ਼ਨ ਦਿੰਦੇ ਹੁੰਦੇ ਆ ਅਸੀਂ ਆਪਣੀ ਵੈਬਸਾਈਟ ਤੇ ਉਹਨਾਂ ਦਾ ਲਾਉਂਦੇ ਆ ਇਨਫੋਰਮੇਸ਼ਨ ਸੋ ਜਨਰਲੀ ਸਪੀਕਿੰਗ ਇਟਸ ਕੁਆਇਟ ਗੁੱਡ ਇੱਕ ਨਵਾਂ ਐਂਟਰਟੇਨਮੈਂਟ ਸੈਕਸ਼ਨ ਵੀ ਆ where we're going to very soon put interviews that you've done with sort of film stars singers and people like that and ਇੱਕ ਜੋ ਕਾਫੀ ਇੰਟਰਸਟਿੰਗ ਸੈਕਸ਼ਨ ਉਹਦੇ ਤੇ ਅਸੀਂ ਸ਼ੁਰੂ ਕੀਤਾ ਪਰ ਇਹਦੇ ਵਿੱਚ ਸਾਨੂੰ ਤੁਹਾਡੀ ਇਨਪੁਟ ਦੀ ਜ਼ਰੂਰਤ ਆ ਜਿਹਦੇ ਵਿੱਚ ਅਸੀਂ ਬਿਜ਼ਨੈਸਸ ਲਿਸਟ ਕਰਨੇ ਸ਼ੁਰੂ ਕੀਤੇ ਫ੍ਰੀ ਆਫ ਚਾਰਜ ਸੋ ਜੇ ਤੁਹਾਡਾ ਬਿਜ਼ਨਸ ਇੰਡੀਆ ਦੇ ਵਿੱਚ ਹੈਗਾ ਉਹ ਵੀ ਅਸੀਂ ਲਿਸਟ ਕਰ ਸਕਦੇ not the UK ones ones in India ones in India that people from the UK are going to need in India that's right or in the US or from the UK that want to use NRI ਜਿੱਥੇ ਵੀ ਹੋਊਗਾ ਉਹਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਸੋ ਇਹ ਬਿਜ਼ਨਸ ਅਸੀਂ ਲਿਸਟ ਕਰਦੇ ਹਾਂ ਜਿੱਦਾਂ ਕਿ ਹਸਪੀਟਲ ਆ ਜੇ ਉਹਦੇ ਤੇ ਕੋਈ ਬਿਜ਼ਨਸ ਨਹੀਂ ਹੈਗਾ ਲਿਸਟ ਕੀਤਾ ਜਿਹਦਾ ਤੁਹਾਨੂੰ ਐਕਸਪੀਰੀਅੰਸ ਹੋਇਆ ਆ ਅਸੀਂ ਉਹ ਲਿਸਟ ਕਰਾਂਗੇ ਤੁਸੀਂ ਆਪਣੇ ਕਮੈਂਟ ਉੱਤੇ ਛੱਡ ਸਕਦੇ ਕਿ ਸਾਨੂੰ ਇਹ ਤੋਂ ਚੰਗੀ ਸਰਵਿਸ ਮਿਲੀ ਸੀ ਜਾਂ ਮਾੜੀ ਸੋ ਫॉर ਐਗਜ਼ਾਮਪਲ ਸਾਨੂੰ ਪਿੱਛੇ ਜਾਏ ਕਿਸੇ ਨੇ ਕਿਹਾ ਸੀਗਾ ਕਿ ਜਾਏਗਾ ਵਿਆਹ ਦੀ ਸ਼ੋਪਿੰਗ ਲਈ ਜਾਣਾ ਕਿੱਥੇ ਜਾਈਏ ਕੁਦਰਤੀ ਸਾਡੀ ਵੈਬਸਾਈਟ ਦੇ ਉੱਤੇ ਉਹਨਾਂ ਦਾ ਇਨਫੋਰਮੇਸ਼ਨ ਸੀਗਾ ਉਹ ਉੱਥੇ ਚਲੇ ਗਏ ਉਹਨਾਂ ਨੂੰ ਚੰਗਾ ਉਹਦਾ ਫੀਡਬੈਕ ਮਿਲਿਆ ਤੇ ਉਹਨਾਂ ਨੇ ਆ ਕੇ ਉਹਨਾਂ ਨੂੰ 5 ਸਟਾਰ ਰੇਟਿੰਗ ਦਿੱਤੀ ਹੁਣ ਹੋਰ ਵੀ ਕੋਈ NRI ਹੋਊਗਾ ਉਹਨਾਂ ਨੂੰ ਉਹ ਸਰਵਿਸ ਚਾਹੀਦੀ ਉਹ ਦੇਖ ਸਕਦੇ ਆ ਕਿ ਚੰਗੇ ਕਿਹੜੇ ਸੀਗੇ ਜਾਂ ਮਾੜੇ ਕਿਹੜੇ ਸੀਗੇ so that's quite a positive aspect of NRI base as well but ਅਸੀਂ ਹੁਣ ਕੀ ਲੱਭ ਰਹੇ ਹਾਂ ਅਸੀਂ ਲੱਭ ਰਹੇ ਹਾਂ ਜਿਹੜੇ ਸਾਨੂੰ ਕੰਟੈਂਟ ਦੇ ਸਕਦੇ ਆ ਜਿਹੜਾ ਬਾਕੀ ਦੇ NRI ਬੰਦਿਆਂ ਨੂੰ ਜਿਹਦੇ ਵਿੱਚ ਕੋਈ ਫਾਇਦਾ ਹੋਵੇ so you can share your experiences ਜਿਹੜੇ ਇੰਡੀਆ ਜਾਂਦੇ ਆ ਫਰਜ਼ ਕਰੋ ਤੁਸੀਂ ਕੋਈ ਹੋਟਲ 'ਚ ਰਹੇ ਉਹਨਾਂ ਨੇ ਤੁਹਾਡੇ ਨਾਲ ਮਾੜਾ ਸਲੂਕ ਕੀਤਾ or you've used a bad cab service or anything like that at all send us the information we'll put it up as a news right so because India ਵਿੱਚ ਸਾਰਿਆਂ ਦੇ ਕੋਈ ਨਾ ਕੋਈ ਐਕਸਪੀਰੀਐਂਸਿਸ ਤਾਂ ਹੁੰਦੇ ਆ ਅੱਛੇ ਜਾਂ ਚੰਗੇ ਜਾਂ ਮਾੜੇ ਜੋ ਹੈਗੇ ਆ and people it's best if we share our experiences and let each other know ਕਿ ਜੀ ਇੱਥੇ ਮੈਂ ਗਿਆ ਸੀ ਮੇਰੇ ਨਾਲ ਇੱਦਾਂ ਹੋਈ ਮੇਰੇ ਨਾਲ ਇੱਦਾਂ ਹੋਈ so it might be good for some might be bad for others exactly that's the whole point of NRI base so that you have a reference before you go out there so you know what to exactly to expect and what not to and it's a free service so you know ਉੱਥੇ ਤੁਹਾਨੂੰ weather ਵੀ ਪਤਾ ਲੱਗਦਾ ਕੀ ਹੈ you've got a currency converter on it you know it's for the public it's your service so if you see it ਜੇ ਤੁਹਾਨੂੰ ਕੋਈ ਲੱਗਦਾ ਕਿ ਉਹਦੇ ਤੇ ਕੋਈ change ਵੀ ਹੋਣਾ ਚਾਹੀਦਾ or if you feel that we can add something to benefit the public then do get in touch you know we'll look for positive comments so that we can actually improve the service for the public ਚੀਮਾ ਸਾਹਿਬ ਸਾਨੂੰ before you go ਇੱਕ ਚੀਜ਼ ਸਾਡੇ ਆਪਣੇ ਬੰਦੇ ਕਾਫੀ ਕਰਦੇ ਆ auctions auctions ਬਾਰੇ ਕੁਝ ਦੱਸੋ ਕਿ how auctions work because you go to quite a few auctions yourself ਤੁਸੀਂ ਵੀ ਜਾਂਦੇ ਰਹਿੰਦੇ auction ਨੂੰ auction ਬਾਰੇ ਮਾਰੇ ਦੱਸੋ ਕਿ auction ਹੁੰਦਾ ਕੀ ਆ ਕਿੱਦਾਂ ਚੱਲਦਾ ਕੀ UK UK ਬਾਰੇ ਅੱਛਾ ਪ੍ਰਾਪਰਟੀਆਂ ਦਾ ਜਿਹੜਾ UK ਦਾ auction ਹੈ ਉਹਦੇ ਵਿੱਚ ਇਹ ਸਿਸਟਮ ਹੁੰਦਾ ਕਿ auction ਦੇ ਵਿੱਚ ਕੋਈ ਵੀ ਪ੍ਰਾਪਰਟੀ ਹੁੰਦੀ ਹੈ ਤੁਸੀਂ ਜੋ ਉੱਥੇ ਜਿੱਥੇ ਵੀ ਬਿਡਿੰਗ ਮੁੱਕਦੀ ਹੈ ਬੋਲੀ ਜਿਹੜੀ ਕਹਿੰਦੇ ਆ ਬੋਲੀ ਸਾਦੇ auction ਨੂੰ ਬੋਲੀ ਸਾਦੇ ਜਿੱਥੇ ਵੀ ਬੋਲੀ not like the one ਜਿਹੜਾ ਲੇਡੀ ਸੰਗੀਤ ਤੇ ਪੈਂਦੀਆਂ ਹਨ ਉਹਦਾ ਹੀ ਤੇ ਜਿੱਥੇ ਵੀ ਬੋਲੀ ਅਟਕ ਜਾਂਦੀ ਹੁੰਦੀ ਆ ਉੱਥੇ if it's above the reserve price ਜਿਹੜੀ agreed price ਹੁੰਦੀ ਹੈ ਰਿਜ਼ਰਵ ਜਿਹਨੂੰ ਸਾਦੇ ਰਿਜ਼ਰਵ ਜੇ ਰਿਜ਼ਰਵ ਤੋਂ ਜ਼ਿਆਦਾ ਆ ਤੇ ਉੱਥੇ ਹੀ ਥੋੜਾ ਮਾਰਦੇ and that means it's sold so ਉੱਥੇ ਤੁਹਾਨੂੰ 10% ਡਿਪੋਜ਼ਿਟ ਦੇਣਾ ਪੈਂਦਾ for the property and ਜਿਹਨੂੰ ਬਿਆਨਾ ਆਪਾਂ ਪੰਜਾਬੀ ਚ ਕਹਿ ਦਿੰਦੇ ਆ exchange of contracts ਉਸੇ ਵੇਲੇ ਹੋ ਜਾਂਦਾ ਉਸੇ ਵੇਲੇ ਬਿਆਨਾ ਦੇ ਕੇ ਇਹਦੇ ਵਿੱਚ ਰਿਸਕ ਵੀ ਬਹੁਤ ਹੁੰਦੇ ਆ ਜੇ ਤੁਸੀਂ ਆਕਸ਼ਨ ਚੋਂ ਪ੍ਰਾਪਰਟੀ ਲੈ ਰਹੇ ਆ the idea is ਕਿ ਆਕਸ਼ਨ ਤੋਂ ਪਹਿਲਾਂ ਜਦੋਂ ਉਹ ਕੈਟਲੌਗ ਪਬਲਿਸ਼ ਹੁੰਦੀ ਹੈ ਉਸੇ ਵੇਲੇ ਜਾ ਕੇ ਪ੍ਰਾਪਰਟੀ ਦੇਖੋ and get a survey done on it ਕਿ ਤੁਹਾਨੂੰ ਪਤਾ ਹੋਵੇ ਕਿ ਪ੍ਰਾਪਰਟੀ ਠੀਕ ਹੈ ਜਾਂ ਨਹੀਂ ਸਹੀ ਕੰਡੀਸ਼ਨ ਚ ਹੈ ਜਾਂ ਨਹੀਂ ਬਟ ਆਮ ਤੌਰ ਤੇ ਪ੍ਰਾਪਰਟੀਆਂ ਜਿਹੜੀਆਂ ਆਕਸ਼ਨ ਚ ਜਾਂਦੀਆਂ ਆ ਸਸਤੀਆਂ ਨਹੀਂ ਜਾਂਦੀਆਂ ਇਹ ਭੁਲੇਖਾ ਹੀ ਆ ਲੋਕਾਂ ਦਾ ਹੈ ਕਿ ਜੀ ਇਸ ਆਕਸ਼ਨ ਜਾਓ ਸਸਤੀ ਮਿਲ ਜੂਗੀ ਆਕਸ਼ਨ ਦੇ ਵਿੱਚ ਜਣਾ ਖਣਾ ਹੁੰਦਾ ਕੀ ਹੈ ਨਾ ਕਿ ਕਈ ਪ੍ਰਾਪਰਟੀਆਂ ਮੈਂ ਪਹਿਲਾਂ ਵੀ ਕਿਹਾ ਕਈ ਸਾਡੇ ਪੁਰਾਣੇ ਸ਼ੋਅ ਦੇ ਵਿੱਚ ਕਿ ਕਈ ਪ੍ਰਾਪਰਟੀਆਂ ਓਪਨ ਮਾਰਕੀਟ ਦੇ ਵਿੱਚ ਉਨੀ ਕੀਮਤ ਉਹਨਾਂ ਦੀ ਪੈਂਦੀ ਨਹੀਂ ਜਦੋਂ ਆਕਸ਼ਨ ਚੱਲ ਜਾਂਦੀ ਹੈ ਉਦੋਂ ਜ਼ਿਆਦਾ ਦੀ ਵਿਕ ਜਾਂਦੀ ਹੈ ਸੋ ਆਮ ਤੌਰ ਤੇ ਕੀ ਹੁੰਦਾ ਕਿ ਜਿੱਦਾਂ ਪੰਜਾਬੀ ਜਿਹੜੇ ਆ ਖਾਸ ਕਰਕੇ ਉਹ ਇੱਕ ਦੂਜੇ ਵੱਲ ਦੇਖ ਕੇ ਕਹਿੰਦੇ ਕਿ ਮੈਂ ਨਹੀਂ ਛੱਡਣੀ ਇਹ ਪ੍ਰਾਪਰਟੀ ਉਹਨੇ ਵੀ ਹੱਥ ਚੱਕਦਾ ਆ ਉਹ ਵੀ ਆਪਣਾ ਹੀ ਆ ਆਪਾਂ ਹੁਣ ਮੁੱਛ ਦਾ ਸਵਾਲ ਆ so they keep bidding and the auction the reserve the price actually goes sometimes higher than what the market value is and that's why you know we work very closely with a lot of auction houses throughout the UK ਤੇ ਕਈ ਸਾਡੇ ਕਲਾਇੰਟ ਹੁੰਦੇ ਜਿਹੜੇ ਚਾਹੁੰਦੇ ਕਿ ਪ੍ਰਾਪਰਟੀ ਸਾਡੀ ਛੇਤੀ ਵਿਕ ਜਾਵੇ so ਅਸੀਂ ਉਹਨਾਂ ਵਾਸਤੇ ਪ੍ਰਾਪਰਟੀਆਂ ਆਕਸ਼ਨ ਦੇ ਵਿੱਚ ਲਿਸਟ ਕਰ ਦਿੰਦੇ ਹਾਂ and normally we sell them for more than market value and we sell them very quickly because you're guaranteed that if you go above the reserve you're going to get 10% deposit straight away
and it's going to exchange contracts there and then. That, you know, you make it sound as if the best route then is to try have a crack at selling your property through an auction. There's also risks. ਕਿਉਂਕਿ ਜਿਹੜੀ ਰਿਜ਼ਰਵ ਹੁੰਦੀ ਆ ਕਈ ਵਾਰੀ ਉਹ ਤੁਹਾਡੀ ਐਕਸਪੈਕਟਡ ਪ੍ਰਾਈਸ ਤੋਂ ਥੱਲੇ ਹੁੰਦੀ ਆ ਓਕੇ ਤੇ ਜੇ ਰਿਜ਼ਰਵ ਜੇ ਹੁਣ ਰਿਜ਼ਰਵ ਤੋਂ 1 ਪਾਉਂਡ ਜ਼ਿਆਦਾ ਫਾਈਨਲ ਬਿਡ ਹੋਏ then you've lost money. ਸਾਡੇ ਕੋਲ ਇੱਕ ਕਲਾਇੰਟ ਸੀਗਾ ਜਿਨ੍ਹਾਂ ਨੇ ਆਪ ਹੀ ਆਕਸ਼ਨ ਦੇ ਵਿੱਚ ਪ੍ਰੋਪਰਟੀ ਅਸੀਂ ਉਹਨਾਂ ਨੂੰ ਐਡਵਾਈਸ ਕੀਤਾ ਸੀ ਕਿ ਡੋਂਟ ਪੁੱਟ ਦਿਸ ਇਨ ਆਕਸ਼ਨ ਤੁਹਾਡੀ ਪ੍ਰੋਪਰਟੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਇਟਸ ਅ ਨਾਈਸ ਪ੍ਰੋਪਰਟੀ ਓਪਨ ਮਾਰਕੀਟ 'ਚ ਵਿਕ ਜਾਣੀ ਹੈ ਆਕਸ਼ਨ ਦੇ ਵਿੱਚ ਪ੍ਰੋਪਰਟੀ ਉਹ ਪਾਈ ਦੀ ਹੁੰਦੀ ਜਿਹਦੇ ਵਿੱਚ ਕੋਈ ਮਾੜੀ ਮੋਟੀ ਇਸ਼ੂ ਹੋਵੇ or you need to sell it quickly right ਉਹਨਾਂ ਨੇ ਪ੍ਰੋਪਰਟੀ oh you think you can get a good deal for it right well yeah if there's a lot of demand for it then yes if you got if it's unique yeah exactly right so all property ਉਹਨਾਂ ਨੇ auction 'ਚ ਪਾਤੀ the value was around 250 yeah but auctioneer ਨੂੰ ਪਤਾ ਕਿ ਉਹਦੀ ਰਿਜ਼ਰਵ ਘੱਟ ਲਾਉਣੀ ਪੈਣੀ they put the reserve for 210 right and you can negotiate the reserve prices with the auction houses and you know some agents like they got very good relationships with them you know we have very good relationships so we can negotiate the reserve the auction put a reserve on it for 210 it sold for 212 oh ਤੁਹਾਡੀ ਤੇ ਉਹ ਕਹਿੰਦਾ ਕਿ ਮੈਂ ਹੁਣ ਵੇਚਣੀ ਨਹੀਂ tough you have to sell it yeah he would have lost out on 10% ਉਹਨੂੰ 10% ਜੇਬ ਤੋਂ ਦੇਣਾ ਪੈਣਾ ਸੀ ਅੱਛਾ ਜੇ ਤੁਸੀਂ ਮੁੱਕਰ ਜਾਓ ਫਿਰ ਤੁਹਾਨੂੰ 10% ਦੇਣਾ ਪੈਂਦਾ oh that's a bit yeah so you have to pay a penalty basically costs and you know that's a bit exactly. First time I heard that so if India 'ਚ ਜਿੱਦਾਂ ਬਿਆਨਾ ਜਦੋਂ ਕਰੋ ਤੁਹਾਨੂੰ ਜੁਰਮਾਨਾ ਭਰਨਾ ਪੈਂਦਾ ਜੇ ਤੁਸੀਂ ਨਾ ਵੇਚੋ ਜੇ ਤੁਸੀਂ ਮੁੱਕਰੋ ਹਾਂ ਇਦਾਂ ਇਹੀ ਚੀਜ਼ ਇੱਥੇ right same ਹੀ ਚੀਜ਼ ਆ oh that's quite amazed by that so you know the idea is that ਪਹਿਲਾਂ agents ਨੂੰ involve ਕਰੋ ਜੇ ਤੁਸੀਂ ਵੇਚ ਰਹੇ ਹੋ property obviously your questions targeted to people that are looking to sell property yeah right that's right it's always good to get a good estate agent in to value your property first and give you positive comments don't always go with the estate agent that's going to tell you the maximum value for your property ਕਿਉਂਕਿ ਏਜੰਟ ਨੇ ਕਹਿਣਾ ਕਿ ਜੇ ਮੈਂ ਇਹਨੂੰ ਵੱਧ ਦੱਸਾਂ ਇਹਦੀ ਕੀਮਤ ਇਹਨੇ ਮੈਨੂੰ ਪ੍ਰਾਪਰਟੀ ਦੇਣੀ ਵੇਚਣ ਨੂੰ but that's not always the best way of looking at it but you know if he estimates it high puts a high price on it it's not necessarily that he can deliver on that well ਜੇ ਤੁਹਾਡੀ 4 ਮਹੀਨੇ ਪ੍ਰਾਪਰਟੀ ਸੇਲ ਤੇ ਰਹੀ ਤਾਂ ਉਹ ਚੰਗੀ ਗੱਲ ਥੋੜੋ ਅਖੀਰ ਤੇ ਜਾ ਕੇ ਲੋਕ ਉਹਨੂੰ ਅਸੀਂ ਵੀ ਕੋਲ ਬਦਨਾਮ ਹੁੰਦੀ ਪ੍ਰਾਪਰਟੀ the longer it is up for sale ਜਿਹੜਾ ਜਣਾ ਖਣਾ ਮੁੜ ਦੀ ਨੰਗ ਦਾ ਫੱਟਾ ਦੇਖਦਾ ਫੋਰ ਸੇਲ ਦਾ ਲੱਗਾ ਉਹਨੇ ਕਹਿਣਾ ਪ੍ਰਾਪਰਟੀ ਨੂੰ ਕੋਈ ਨੁਕਸ ਹੋਣਾ ਜਿਹੜਾ ਵਿਕਦੀ ਨਹੀਂ ਹੈ ਵਿਕਦੀ ਨਹੀਂ ਫਿਰ ਤੁਸੀਂ ਕਹਿਣਾ ਯਾਰ ਇਹ ਏਜੰਟ ਚੰਗਾ ਨਹੀਂ ਸੀ ਹੋਰ ਏਜੰਟ ਕੋਲ ਲਾ ਲਓ ਫਿਰ there's another for sale board that goes up on it ਫਿਰ ਕਹਿਣਾ definitely ਇੱਥੇ ਕੋਈ ਪ੍ਰੋਬਲਮ ਹੀ ਹੋਣੀ ਹੈ you know that's why it's so important ਕਿ ਤੁਸੀਂ ਏਜੰਟ ਨੂੰ ਪੈਸੇ ਥੋੜੇ ਵੱਧ ਦੇ ਦਿਓ but choose the right agent that can do the job for you properly it's always good to pay the right money for the right job as I say you pay peanuts you get monkeys so that's ਇਹ ਹੈਗਾ auction ਆਦਾ ਕਿ ਜਦੋਂ ਸੁਣੀ ਜਾ ਕੇ ਲੋਕ ਜਾਂਦੇ auction quite a lot of Punjabis go to auctions ਖਾਸ ਕਰਕੇ ਹੁਣ ਤੁਸੀਂ ਜੇ ਈਸਟ ਲੰਡਨ ਦੀ ਆਕਸ਼ਨ ਲਾਓ ਸਾਊਥ ਹਾਲ ਦੇ ਵਿੱਚ ਤਾਂ ਜਿਹੜਾ there's a lot of Asians there's a lot of Malaysians and people from abroad Russians that go to auctions and it's only because you can do a deal very quickly you might have a property that's very desirable the location might be very good ਸਾਊਥ ਹਾਲ ਦੇ ਵਿੱਚ ਕੋਈ ਪ੍ਰਾਪਰਟੀ ਆ ਜਾਵੇ ਉਹ ਤਾਂ ਡੈਫੀਨਿਟਲੀ ਮਾਰਕੀਟ ਵੈਲਿਊ ਤੋਂ ਜ਼ਿਆਦਾ ਦੀ ਵਿਕੂਗੀ ਆਕਸ਼ਨ ਦੇ ਵਿੱਚ ਸਾਊਥ ਹਾਲ ਵਾਲੇ ਜਿੰਨੇ ਵੀ ਦੇਖ ਰਹੇ ਆ ਇਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਬਹੁਤ ਜਾਨੀ ਕਿ ਹੈਲਪ ਕੀਤੀ ਆ ਤਾਂ ਇਹਨਾਂ ਨੂੰ ਮਾਰਕੀਟ ਵੈਲਿਊ ਤੋਂ ਜ਼ਿਆਦਾ ਤੁਹਾਨੂੰ ਪਹਿਲਾਂ ਮੈਂ ਹੀ ਦਿੰਦਾ ਆਹੋ ਜੀ ਤੇਰੇ ਕੋਲ 4-5 ਹੈਗੇ ਇੱਧਰ ਖਾ ਲਓ ਵੇਚੋ ਚਲੋ ਚੀਮਾ ਸਾਹਿਬ ਥੈਂਕ ਯੂ ਕਿ ਤੁਸੀਂ ਆਏ ਐਂਡ ਤੁਸੀਂ ਇੰਨੀ ਸਾਰੀ ਇਨਫੋਰਮੇਸ਼ਨ ਦਿੱਤੀ ਹੈ ਗਾਹਾਂ ਨੂੰ ਵੀ ਆਓ ਐਂਡ ਬੋਡੀ ਪਾਵਰ ਨੂੰ ਵੀ ਦੇਖਾਂਗੇ ਕਿ ਜੋ ਬੰਬੇ 'ਚ ਇਵੈਂਟ ਹੋਇਆ ਆਈ ਜਸਟ ਲਾਈਕ ਟੂ ਸੇ ਕਿ ਤੁਹਾਡਾ ਵੀ MATV ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਬੰਬੇ ਆ ਕੇ ਯੂ ਕੇਮ ਟੂ ਬੰਬੇ ਐਂਡ ਯੂ shot body power for the UK audience to see, which I'm really excited for all you guys to see. Nick Horton, Ollie Upton, the guys behind Body Power, they've done an incredible job. And we've got Arjun Kapoor, we've got John Abraham, we've got Ranveer Singh, we've got everyone's there. You know, there's people from all over the world, but there's Body Power coming in May in the UK, in Birmingham, NEC. Don't miss it. You must get a ticket. We're going to try and experience it. Come and film that as well, sir. The experience is much better if you come and actually see the event. ਜੋ ਤੁਸੀਂ ਟੀਵੀ ਤੇ ਦਿਖਾ ਲੈਣਾ that's nothing compared to the actual event ਜੀ ਸਾਹਿਬ ਥੈਂਕ ਯੂ ਵੈਰੀ ਮਚ ਤੁਸੀਂ ਆਏ ਆ ਮੈਂ ਕੱਲ ਨੂੰ ਬਰਮਿੰਘਮ ਛੂੰਗਾ ਤੁਹਾਨੂੰ ਮੈਂ ਬਰਮਿੰਘਮ ਛੂੰਗਾ ਫਿਰ ਫਰਾਈਡੇ ਫਿਰ ਇੱਥੇ ਆਵਾਂਗੇ ਤੁਹਾਡੇ ਨਾਲ ਇਮੀਗ੍ਰੇਸ਼ਨ ਦੀ ਮਗਜਮਾਰੀ ਕਰਾਂਗੇ ਫਿਲਹਾਲ